ਅੱਖੀਆਂ ਨੂੰ ਤੂੰ ਖੋਲ ਕੇ ਤੱਕ ਲੈ, ਦਿਲ ਦੇ ਵਰਕੇ ਫੋਲ ਕੇ ਤੱਕ ਲੈ, ਨਾਲ ਤੇਰੇ ਯਾਦਾਂ ਦਾ ਕਾਫਲਾ ਤੁਰਿਆ ਹੋਇਆ ਏ। ਸਾਡਾ ਵੀ ਕਿਤੇ ਨਾ ਤੇਰੇ ਨਾਲ ਜੁੜਿਆ ਹੋਇਆ ਏ, ਹਾਏ ਸਾਡਾ ਵੀ ਕਿਤੇ ਨਾ ਤੇਰੇ ਨਾਲ ਜੁੜਿਆ ਹੋਇਆ ਏ। ਬਾਬਾ ਬੁੱਲੇ ਸ਼ਾਹ ਜੀ ਲਿਖਦੇ ਨੇ, ਚੜ੍ਹਦੇ ਸੂਰਜ ਢਲਦੇ ਵੇਖੇ, ਬੁੱਝੇ ਦੀਵੇ ਬਲਦੇ ਵੇਖੇ। ਚੜ੍ਹਦੇ ਸੂਰਜ ਢਲਦੇ ਵੇਖੇ, ਬੁੱਝੇ ਦੀਵੇ ਬਲਦੇ ਵੇਖੇ। ਹੀਰੇ ਦਾ ਕੋਈ ਮੁੱਲ ਨਾ ਪਾਵੇ, ਖੋਟੇ ਸਿੱਕੇ ਚੱਲਦੇ ਵੇਖੇ। ਜਿਨ੍ਹਾਂ ਦਾ ਨਾ ਜਗ ਤੇ ਕੋਈ, ਉਹ ਵੀ ਪੁੱਤਰ ਪਲਦੇ ਵੇਖੇ। ਉਹਦੀ ਰਹਿਮਤ ਨਾਲ ਬੰਦੇ ਪਾਣੀ ਉੱਤੇ ਚੱਲਦੇ ਵੇਖੇ। ਲੋਕੀ ਕਹਿੰਦੇ ਦਾਲ ਨਹੀਂ ਗਲਦੀ, ਲੋਕੀ ਕਹਿੰਦੇ ਦਾਲ ਨਹੀਂ ਗਲਦੀ, ਮੈਂ ਤੇ ਪੱਥਰ ਗਲਦੇ ਵੇਖੇ। ਜਿਨ੍ਹਾਂ ਕਦਰ ਨਾ ਕੀਤੀ ਰੱਬ ਦੀ, ਹੱਥ ਉਹ ਖਾਲੀ ਮਲਦੇ ਵੇਖੇ। ਕਈ ਪੈਰਾਂ ਤੋਂ ਨੰਗੇ ਫਿਰਦੇ, ਸਿਰ ਤੇ ਲੱਭਣ ਛਾਵਾਂ। ਮੈਨੂੰ ਦਾਤਾ ਸਭ ਕੁਝ ਦਿੱਤਾ, ਕਿਉਂ ਨਾ ਸ਼ੁਕਰ ਮਨਾਵਾਂ, ਕਿਉਂ ਨਾ ਸ਼ੁਕਰ ਮਨਾਵਾਂ। ਸਿਮਰਨ ਕੌਰ ਜੀ ਦੀ ਕਲਮ 'ਚੋਂ। ਬਾਪੂ ਨੂੰ ਫਿਕਰ ਧੀ ਦਾ, ਬਾਪੂ ਚੁੱਪ ਬੈਠਾ ਰਹਿੰਦਾ ਏ, ਕਾਵਾਂ ਰੋਲੀ 'ਚ ਨਾ ਬਹਿੰਦਾ ਏ। ਪਤਾ ਨਹੀਂ ਕਿਉਂ ਆਸੇ ਪਾਸੇ ਹੋਇਆ ਰਹਿੰਦਾ ਏ, ਬੋਲਦਾ ਨਹੀਂ ਆਪ ਨਾ ਕਿਸੇ ਨੂੰ ਕੁਝ ਕਹਿੰਦਾ ਏ। ਪੁੱਛਦਾ ਏ ਪੁੱਤ ਬਾਪੂ ਕਾਹਤੋਂ ਹੋਇਆ ਚੁੱਪ, ਕਾਹਦਾ ਏ ਫਿਕਰ ਤੈਨੂੰ, ਕਿਹੜੀ ਗੱਲ ਦਾ ਏ ਦੁੱਖ। ਦੱਸਦਾ ਏ ਧੀ ਦੇ ਕੋਲੋਂ ਦਾਜ ਮੰਗੀ ਜਾਂਦੇ ਆ, ਉਹਨਾਂ ਨੂੰ ਵੀ ਪਤਾ ਅਸੀਂ ਰੁੱਖੀ ਮਿੱਸੀ ਖਾਂਦੇ ਆ। ਦਿੰਦੇ ਨੇ ਧਮਕੀਆਂ ਅਸੀਂ ਮਾਰ ਦੇਣੀ ਆ, ਉਹਨਾਂ ਧੀ ਮੇਰੀ ਦੀ ਲੈ ਜਾਨ ਲੈਣੀ ਆ। ਕਿੱਥੋਂ ਮੈਂ ਬਣਾਵਾਂ ਇੰਨਾ ਦਾਜ ਪੁੱਤਾ ਮੇਰਿਆ, ਦੁੱਖ ਤਕਲੀਫਾਂ ਆਣ ਮੈਨੂੰ ਘੇਰਿਆ। ਪਾਈ ਪਾਈ ਜੋੜ ਧੀ ਨੂੰ ਸੀ ਵਿਆਹਤਾ, ਮੰਗਣੋਂ ਨਹੀਂ ਹਟਦੇ ਕਿੰਨਾ ਗਲ ਪਾਤਾ। ਫਿਕਰਾਂ ਦੇ ਵਿੱਚ ਉੱਥੇ ਧੀ ਮੇਰੀ ਦੁੱਖਦੀ, ਉਹਦੀ ਗੱਲ ਬਸ ਹੁਣ ਦਾਜ ਤੇ ਹੀ ਮੁੱਕਦੀ, ਦਾਜ ਤੇ ਹੀ ਮੁੱਕਦੀ। ਸਾਹਿਬ ਮੇਰਾ ਮਿਹਰਬਾਨ, ਧੰਨਵਾਦ ਜੀ। ਹੋ ਕਿਹੜੇ ਰਾਹਾਂ ਤੇ ਮੈਂ ਤੁਰ ਪਿਆ, ਬੁਝਿਆ ਸੂਰਜ ਬਣ ਕੇ। ਹੋ ਸੋਫੀ ਸ਼ਹਿਰ ਤੇ ਸ਼ਾਂਤ ਲੋਕਾਂ ਵਿੱਚ ਫਿਰਦਾ ਰੱਬ ਨਾ ਫੜ ਕੇ। ਮੈਂ ਰਾਹਾਂ ਤੋਂ ਭਟਕਿਆ ਫਿਰਦਾ, ਘਰੇ ਉਡੀਕਣ ਮਾਵਾਂ ਨੀ ਜਿੰਦੇ ਮੇਰੀਏ। ਉਹ ਸ਼ਬ ਕੁਮਾਰ ਦੇ ਸ਼ਹਿਰ 'ਚ ਜੰਮ ਕੇ, ਕਾਤਲ ਰੱਖੀਆਂ ਸੋਚਾਂ। ਹਿਟਲਰ ਦੇ ਮੈਨੂੰ ਮੌਤੇ ਦਿੱਤੇ, ਪਿੰਡ ਮੇਰੇ ਦਿਆਂ ਲੋਕਾਂ। ਐਬ ਮੇਰੇ ਦੀ ਡੋਂਗੀ ਪਿੱਟੀ, ਬੈਠ ਬਨੇਰੇ ਕਾਵਾਂ ਨੀ ਜਿੰਦੇ ਮੇਰੀਏ। ਰਾਤ ਚਾਨਣੀ ਮੈਂ ਤੁਰਾਂ, ਮੇਰੇ ਨਾਲ ਤੁਰੇ ਪਰਛਾਵਾਂ ਨੀ ਜਿੰਦੇ ਮੇਰੀਏ। ਅਮਰਤਾ ਪ੍ਰੀਤਮ ਜੀ ਦੀ ਕਲਮ 'ਚੋਂ। ਕੁਫਰ। ਅੱਜ ਅਸਾਂ ਇੱਕ ਦੁਨੀਆ ਵੇਚੀ ਤੇ ਇੱਕ ਦੀਨ ਵਿਆਜ ਲਿਆਏ, ਗੱਲ ਕੁਫਰ ਦੀ ਕੀਤੀ। ਅੱਜ ਅਸਾਂ ਇੱਕ ਦੁਨੀਆ ਵੇਚੀ, ਸੁਪਨੇ ਦਾ ਇੱਕ ਥਾਨ ਉਣਾਇਆ, ਗੱਜ ਕੋ ਕੱਪੜਾ ਪਾੜ ਲਿਆ। ਸੁਪਨੇ ਦਾ ਇੱਕ ਥਾਨ ਉਣਾਇਆ, ਗੱਜ ਕੋ ਕੱਪੜਾ ਪਾੜ ਲਿਆ, ਤੇ ਉਮਰ ਦੀ ਚੋਲੀ ਸੀਤੀ। ਅੱਜ ਅਸਾਂ ਇੱਕ ਦੁਨੀਆ ਵੇਚੀ, ਗੱਲ ਕੁਫਰ ਦੀ ਕੀਤੀ। ਅੱਜ ਅਸਾਂ ਅੰਬਰ ਦੇ ਘੜਿਓਂ ਬੱਦਲਾਂ ਦੀ ਇੱਕ ਚਪਣੀ ਲਾਹੀ। ਅੱਜ ਅਸਾਂ ਅੰਬਰ ਦੇ ਘੜਿਓਂ ਬੱਦਲਾਂ ਦੀ ਇੱਕ ਚਪਣੀ ਲਾਹੀ, ਘੁੱਟ ਚਾਨਣੀ ਪੀਤੀ। ਅੱਜ ਅਸਾਂ ਇੱਕ ਦੁਨੀਆ ਵੇਚੀ ਤੇ ਇੱਕ ਦੀਨ ਵਿਆਜ ਲਿਆਏ, ਗੱਲ ਕੁਫਰ ਦੀ ਕੀਤੀ। ਗੀਤਾਂ ਨਾਲ ਚੁਕਾ ਜਾਵਾਂਗੇ, ਗੀਤਾਂ ਨਾਲ ਚੁਕਾ ਜਾਵਾਂਗੇ, ਇਹ ਜੋ ਅਸਾਂ ਮੌਤ ਦੇ ਕੋਲੋਂ ਘੜੀ ਉਧਾਰੀ ਲਿੱਤੀ। ਅੱਜ ਅਸਾਂ ਇੱਕ ਦੁਨੀਆ ਵੇਚੀ
ते एक दीन व्याज लियाए। गल कुफर दी कीती, अज असां एक दुनिया वेची। मेरी अर्थी शिव कुमार बटालवी जी की कलम चों। जदों मेरी अर्थी उठा के चलणगे, मेरे यार सब हुम हुमा के चलणगे। चलणगे मेरे नाल दुश्मन भी मेरे, ये वखरी है गल मुस्कुरा के चलणगे। रहियां तन ते लीरां मेरे जिंदगी पर मरण बाद मैनू सजा के चलणगे। मेरे यार सब हुम हुमा के चलणगे, जदों मेरी अर्थी उठा के चलणगे। जिन्हां दे मैं पैरां च रुलदा रहा हाँ, ਉਹ ਹੱਥਾਂ ਤੇ ਮੈਨੂੰ ਉਠਾ ਕੇ ਚੱਲਣਗੇ। ਮੇਰੇ ਯਾਰ ਮੋਢਾ ਵਟਾਵਣ ਭਾਵੇਂ, ਤੇਰੇ ਦਰ ਤੇ ਸਜਦਾ ਕਰਾ ਕੇ ਚੱਲਣਗੇ। ਬਿਠਾਇਆ ਜਿਨ੍ਹਾਂ ਨੂੰ ਮੈਂ ਪਲਖਾਂ ਦੀ ਛਾਵੇਂ, ਉਹ ਬਲਦੀ ਅੱਗ ਤੇ ਬਿਠਾ ਕੇ ਚੱਲਣਗੇ। ਜਦੋਂ ਮੇਰੀ ਅਰਥੀ ਉਠਾ ਕੇ ਚੱਲਣਗੇ, ਮੇਰੇ ਯਾਰ ਸਭ ਹੁਮ ਹੁਮਾ ਕੇ ਚੱਲਣਗੇ। ਮੇਰੇ ਯਾਰ ਸਭ ਹੁਮ ਹੁਮਾ ਕੇ ਚੱਲਣਗੇ। ਫਾਇਦਿਆਂ ਤੇ ਨਾ ਜਿੰਨੇ ਨੇ ਜੀ ਰੋਡ ਦੇ ਉੱਤੇ ਤੇਰਾ ਲਿਖ ਤੂੰ ਫਾਇਦਿਆਂ ਤੇ ਨਾ ਜਿੰਨੇ ਨੇ ਜੀ ਰੋਡ ਦੇ ਉੱਤੇ ਨੀ। ਉਸਤਾਦ ਦਾਮਨ ਜੀ ਦੀ ਕਲਮ ਚੋਂ। ਮੈਨੂੰ ਕਈਆਂ ਨੇ ਆਖਿਆ ਕਈ ਵਾਰੀ, ਮੈਨੂੰ ਕਈਆਂ ਨੇ ਆਖਿਆ ਕਈ ਵਾਰੀ, ਤੂੰ ਲਹਿਣਾ ਪੰਜਾਬੀ ਦਾ ਨਾਂ ਛੱਡ ਦੇ। ਗੋਦੀ ਜਿਹਦੀ 'ਚ ਪਲ ਕੇ ਜਵਾਨ ਹੋਇਓ, ਉਹ ਮਾਂ ਛੱਡ ਦੇ ਤੇ ਗਰਾਂ ਛੱਡ ਦੇ। ਜੇ ਪੰਜਾਬੀ ਪੰਜਾਬੀ ਹੀ ਕੂਕਣਾ, ਜੇ ਪੰਜਾਬੀ ਪੰਜਾਬੀ ਹੀ ਕੂਕਣਾ, ਜਿੱਥੇ ਖਲਾ ਖਲੋਤਾ ਉਹ ਥਾਂ ਛੱਡ ਦੇ। ਮੈਨੂੰ ਇੰਜ ਲੱਗਦਾ ਲੋਕੀ ਆਖਦੇ ਨੇ, ਤੂੰ ਪੁੱਤਰਾ ਆਪਣੀ ਮਾਂ ਛੱਡ ਦੇ, ਤੂੰ ਪੁੱਤਰਾ ਆਪਣੀ ਮਾਂ ਛੱਡ ਦੇ। ਰਸ਼ਪਿੰਦਰ ਢਿੱਲੋਂ ਜੀ ਦੀ ਕਲਮ ਚੋਂ। ਜ਼ਿੰਦਗੀ ਹਰ ਖੁਆਇਸ਼ ਮੇਰੀ ਅਧੂਰੀ ਆ, ਜ਼ਿੰਦਗੀ ਜਿਉਣਾ ਲੱਗਦਾ ਇੱਕ ਮਜਬੂਰੀ ਆ। ਹਰ ਖੁਆਇਸ਼ ਮੇਰੀ ਅਧੂਰੀ ਆ, ਜ਼ਿੰਦਗੀ ਜਿਉਣਾ ਲੱਗਦਾ ਇੱਕ ਮਜਬੂਰੀ ਆ। ਦੇਖੇ ਜੋ ਖਾਬ ਪਾਣੀ ਵਾਂਗ ਵਹਿ ਗਏ ਨੇ, ਕੀ ਕਹਾਂ ਬੇਗਾਨਿਆਂ ਨੂੰ, ਮੈਨੂੰ ਤਾਂ ਆਪਣੇ ਮਾੜਾ ਕਹਿ ਗਏ ਨੇ। ਚੁੱਪ ਨੂੰ ਧਾਰਨਾ ਹੋਇਆ ਬੜਾ ਜ਼ਰੂਰੀ ਆ, ਹਰ ਖੁਆਇਸ਼ ਮੇਰੀ ਅਧੂਰੀ ਆ, ਜ਼ਿੰਦਗੀ ਜਿਉਣਾ ਲੱਗਦਾ ਇੱਕ ਮਜਬੂਰੀ ਆ। ਸੋਚਿਆ ਸੀ ਸੁਪਨੇ ਸੱਚ ਹੋਣਗੇ, ਇਹ ਨਹੀਂ ਸੀ ਪਤਾ ਇਹ ਤਾਂ ਕੱਚ ਹੋਣਗੇ। ਮੰਜ਼ਲ ਤੇ ਮੇਰੇ ਵਿਚਕਾਰ ਰਹਿ ਗਈ ਬੜੀ ਦੂਰੀ ਆ, ਹਰ ਖੁਆਇਸ਼ ਮੇਰੀ ਅਧੂਰੀ ਆ, ਜ਼ਿੰਦਗੀ ਜਿਉਣਾ ਲੱਗਦਾ ਇੱਕ ਮਜਬੂਰੀ ਆ। ਹਰ ਪਾਸਿਓਂ ਪਈਆਂ ਮਾਰਾਂ ਨੇ, ਜਿੱਤਦੇ ਦੀਆਂ ਹੋਈਆਂ ਹਾਰਾਂ ਨੇ। ਇੰਜ ਲੱਗਦਾ ਜਿਵੇਂ ਵਕਤ ਨੇ ਘੂਰੀ ਵੱਟੀ ਆ, ਹਰ ਖੁਆਇਸ਼ ਮੇਰੀ ਅਧੂਰੀ ਆ, ਜ਼ਿੰਦਗੀ ਜਿਉਣਾ ਲੱਗਦਾ ਇੱਕ ਮਜਬੂਰੀ ਆ। ਹੁਣ ਸ਼ਿਕਵਾ ਕੀ ਕਿਸੇ ਨਾਲ ਕਰਾਂ, ਦੋਸ਼ ਕਿਸਮਤ ਸਿਰ ਹੀ ਮੜਾਂ। ਕੀ ਪਤਾ ਰਸ਼ਪਿੰਦਰ ਇਹ ਜ਼ਿੰਦਗੀ ਕਦ ਹੋਣੀ ਪੂਰੀ ਆ, ਹਰ ਖੁਆਇਸ਼ ਮੇਰੀ ਅਧੂਰੀ ਆ, ਜ਼ਿੰਦਗੀ ਜਿਉਣਾ ਲੱਗਦਾ ਇੱਕ ਮਜਬੂਰੀ ਆ, ਜ਼ਿੰਦਗੀ ਜਿਉਣਾ ਲੱਗਦਾ ਇੱਕ ਮਜਬੂਰੀ ਆ। ਸੁਖੀ ਸਿੱਧੂ ਜੀ ਦੀ ਕਲਮ ਚੋਂ। ਮਿੰਨੀ ਕਹਾਣੀ ਅਹਿਸਾਸ। ਮੈਂ ਪੜ੍ਹਾਈ ਕਰਨ ਲਈ ਸ਼ਹਿਰ ਵਿੱਚ ਰਹਿਣ ਲੱਗ ਪਿਆ। ਜਿੱਥੇ ਮੈਂ ਰਹਿੰਦਾ ਸੀ
ਉੱਥੋਂ ਕਾਫੀ ਸ਼ਹਿਰ ਟੱਪ ਕੇ ਅੱਗੇ ਕਾਲਜ ਪੜ੍ਹਨ ਜਾਂਦਾ ਸੀ। ਰਸਤੇ ਵਿੱਚੋਂ ਇੱਕ ਮੁੰਡਾ ਤੇ ਕੁੜੀ ਬੱਸ ਵਿੱਚ ਚੜ੍ਹਦੇ ਤੇ ਇੱਕ ਸੀਟ ਤੇ ਬੈਠ ਜਾਂਦੇ। ਮੈਂ ਚੋਰੀ ਚੋਰੀ ਨਿਗਾਹ ਨਾਲ ਤੱਕਦਾ ਰਹਿੰਦਾ। ਮੁੰਡਾ ਸੀਟ ਤੇ ਬੈਠ ਕੇ ਅਖਬਾਰ ਪੜ੍ਹਨ ਲੱਗ ਜਾਂਦਾ। ਕੁੜੀ ਵਾਰ-ਵਾਰ ਉਸ ਨੂੰ ਬੁਲਾਉਣ ਦੀ ਕੋਸ਼ਿਸ਼ ਕਰਦੀ, ਪਰ ਮੁੰਡਾ ਨਾ ਬੋਲਦਾ। ਫਿਰ ਕੁੜੀ ਆਪਣੇ ਬੈਗ 'ਚੋਂ ਪੱਛਮ ਤੇ ਸਲਾਈਆਂ ਕੱਢਦੀ ਤੇ ਕੋਟੀ ਬੁਣਨ ਲੱਗ ਜਾਂਦੀ। ਮੈਂ ਜਦ ਉਹਨਾਂ ਵੱਲ ਦੇਖਦਾ ਤਾਂ ਉਹ ਮੈਨੂੰ ਬੜੀ ਅਜੀਬ ਨਜ਼ਰ ਨਾਲ ਦੇਖਦੇ, ਜਿਵੇਂ ਕਿ ਉਹ ਮੇਰੇ ਤੋਂ ਡਿਸਟਰਬ ਹੋ ਰਹੇ ਹੋਣ। ਉਹ ਅੱਗੇ ਜਾ ਕੇ ਬੱਸ ਸਟੈਂਡ ਤੇ ਉਤਰ ਜਾਂਦੇ। ਲਗਭਗ ਇੱਦਾਂ 1 ਮਹੀਨਾ ਬੀਤ ਗਿਆ। ਹੁਣ ਉਸ ਕੁੜੀ ਦੀ ਕੋਟੀ ਵੀ ਪੂਰੀ ਹੋਣ ਵਾਲੀ ਸੀ ਜੋ ਉਹ ਬੁਣ ਰਹੀ ਸੀ। ਉਸ ਦੀ ਸਿਰਫ ਸੱਜੀ ਬਾਂਹ ਬੁਣਨ ਵਾਲੀ ਬਾਕੀ ਸੀ। ਮੈਂ ਹਰ ਰੋਜ਼ ਬੱਸ ਵਿੱਚ ਸਫ਼ਰ ਕਰਦਾ, ਪਰ ਉਹ ਮੁੰਡਾ ਤੇ ਕੁੜੀ ਨੇ ਆਉਣਾ ਬੰਦ ਕਰ ਦਿੱਤਾ ਸੀ, ਜਿਨ੍ਹਾਂ ਦਾ ਨਾਮ ਮੈਨੂੰ ਪਤਾ ਨਹੀਂ ਸੀ, ਪਰ ਮੈਂ ਮਨ ਵਿੱਚ ਉਹਨਾਂ ਦਾ ਨਾਮ ਮਿਸਟਰ ਸ਼ਰਮਾ ਤੇ ਮਿਸਿਸ ਸ਼ਰਮਾ ਰੱਖ ਦਿੱਤਾ। ਕਾਫੀ ਦਿਨ ਬੀਤ ਗਏ। ਮਿਸਟਰ ਸ਼ਰਮਾ ਤੇ ਮਿਸਿਸ ਸ਼ਰਮਾ ਨਹੀਂ ਆ ਰਹੇ ਸੀ। ਮੈਂ ਸੋਚਦਾ ਸੀ ਸ਼ਾਇਦ ਉਹਨਾਂ ਦੇ ਘਰ ਪਤਾ ਲੱਗ ਗਿਆ ਹੋਣਾ, ਤਾਂ ਹਟ ਗਏ ਹੋਣੇ। ਕਾਫੀ ਤਰ੍ਹਾਂ ਦੇ ਵਿਚਾਰ ਮੇਰੇ ਮਨ ਵਿੱਚ ਆ ਰਹੇ ਸਨ। ਫਿਰ ਇੱਕ ਦਿਨ ਮੈਂ ਕੌਫੀ ਸ਼ਾਪ ਤੇ ਕੌਫੀ ਪੀਣ ਬੈਠਾ। ਅਚਾਨਕ ਮਿਸਟਰ ਸ਼ਰਮਾ ਆਏ ਤੇ ਮੈਂ ਆਪਣੇ ਆਪ ਨੂੰ ਰੋਕ ਨਾ ਸਕਿਆ। ਮੈਂ ਉਸ ਕੋਲ ਗਿਆ ਤੇ ਬੋਲਿਆ, ਹੈਲੋ ਸ਼ਰਮਾ ਜੀ। ਉਸਨੇ ਮੇਰੇ ਵੱਲ ਬੜੇ ਗੁੱਸੇ ਨਾਲ ਦੇਖਿਆ ਤੇ ਬੋਲਿਆ, ਮੈਂ ਕੋਈ ਸ਼ਰਮਾ ਨਹੀਂ, ਮੇਰਾ ਨਾਮ ਹਰਤੇਸ਼ ਹੈ। ਪਰ ਫਿਰ ਵੀ ਮੈਂ ਬੁਲਾਇਆ ਤੇ ਉਸ ਤੋਂ ਉਸ ਕੁੜੀ ਬਾਰੇ ਪੁੱਛਿਆ ਤਾਂ ਉਹ ਬਹੁਤ ਹੀ ਗੁੱਸੇ ਵਿੱਚ ਬੋਲੇ, ਮੈਨੂੰ ਦੁਖੀ ਨਾ ਕਰੋ, ਮੈਂ ਬਹੁਤ ਪਰੇਸ਼ਾਨ ਹਾਂ। ਪਰ ਮੈਂ ਜਿੱਦ ਤੇ ਅੜਿਆ ਰਿਹਾ ਤੇ ਮੈਂ ਵਾਰ-ਵਾਰ ਪੁੱਛਦਾ ਰਿਹਾ, ਪਰ ਉਹ ਉੱਚੀ-ਉੱਚੀ ਚਿਲਾ ਰਹੇ ਸਨ। ਮੈਂ ਜਾਣਨਾ ਚਾਹੁੰਦਾ ਸੀ ਕਿ ਆਖਿਰਕਾਰ ਗੱਲ ਕੀ ਸੀ ਤੇ ਕੀ ਹੋਇਆ। ਮੇਰੇ ਕਹਿਣ ਤੇ ਉਹ ਦੱਸਣ ਲੱਗਾ ਕਿ ਉਹ ਮੇਰੀ ਪਤਨੀ ਨਹੀਂ ਸੀ, ਉਹ ਮੇਰੀ ਬਹੁਤ ਚੰਗੀ ਦੋਸਤ ਸੀ। ਉਸ ਨੂੰ ਕੈਂਸਰ ਸੀ, ਉਸਨੇ ਜ਼ਿਆਦਾ ਦਿਨ ਜੀਣਾ ਨਹੀਂ ਸੀ। ਮੈਂ ਪਿਆਰ ਦੇ ਚੱਕਰ 'ਚ ਨਹੀਂ ਪੈਣਾ ਚਾਹੁੰਦਾ ਸੀ ਤੇ ਨਾ ਹੀ ਉਸ ਨਾਲ ਗੱਲ ਕਰਨਾ ਚਾਹੁੰਦਾ ਸੀ, ਪਰ ਉਹ ਮੈਨੂੰ ਹਮੇਸ਼ਾ ਇਹ ਕਹਿੰਦੀ ਸੀ ਕਿ ਦੋਸਤੀ ਦਾ ਮਤਲਬ ਇਹ ਨਹੀਂ ਕਿ ਦੋਸਤੀ 'ਚ ਪਿਆਰ ਹੀ ਹੋਵੇ। ਇਹ ਵੀ ਜ਼ਰੂਰੀ ਨਹੀਂ। ਦੋਸਤੀ ਇੱਕ ਅਹਿਸਾਸ ਹੁੰਦਾ ਜੋ ਸੱਚੇ ਦੋਸਤ ਦੇ ਦੂਰ ਜਾਣ ਤੇ ਮਹਿਸੂਸ ਹੁੰਦਾ। ਤੂੰ ਯਾਦ ਰੱਖੀਂ, ਤੈਨੂੰ ਪਤਾ ਲੱਗੇਗਾ ਕਿ ਉਹ ਹੁਣ ਮਰ ਚੁੱਕੀ ਹੈ ਤੇ ਇਸ ਦੁਨੀਆ ਵਿੱਚ ਨਹੀਂ ਰਹੀ। ਮੈਨੂੰ ਹੁਣ ਸੱਚਮੁੱਚ ਅਹਿਸਾਸ ਹੋ ਰਿਹਾ ਸੀ। ਇਹ ਕਹਿ ਕੇ ਉਹ ਉੱਚੀ-ਉੱਚੀ ਰੋਂਦਾ ਹੋਇਆ ਚਲਾ ਗਿਆ। ਜਾਂਦੇ ਜਾਂਦੇ ਮੈਂ ਨਜ਼ਰ ਮਾਰੀ ਤਾਂ ਦੇਖਿਆ ਉਸਨੇ ਉਹੀ ਕੋਟੀ ਪਹਿਨੀ ਹੋਈ ਸੀ ਜੋ ਉਹ ਕੁੜੀ ਬੱਸ ਵਿੱਚ ਬੁਣਿਆ ਕਰਦੀ ਸੀ ਤੇ ਉਹ ਕੋਟੀ ਦੀ ਇੱਕ ਬਾਂਹ ਵੀ ਅਧੂਰੀ ਸੀ। ਤੇ ਇਸ ਤੋਂ ਬਾਅਦ ਮੈਨੂੰ ਵੀ ਬਹੁਤ ਅਹਿਸਾਸ ਹੋਇਆ ਇਸ ਗੱਲ ਦਾ ਤੇ ਮੈਂ ਚੁੱਪਚਾਪ ਗੁੰਮਸੁੰਮ ਹੋ ਕੇ ਖੜਾ ਰਿਹਾ। ਧਰਨੇ ਤੇ ਬੈਠੇ ਕਿਸਾਨਾਂ ਦਾ ਸੱਚ, ਹਰਵਿੰਦਰ ਬਾਛਲ ਜੀ ਦੀ ਕਲਮ 'ਚੋਂ। ਅੱਕਿਆ ਜੱਟ ਸੜਕਾਂ ਤੇ ਆ ਗਿਆ, ਅੱਕਿਆ ਜੱਟ ਸੜਕਾਂ ਤੇ ਆ ਗਿਆ, ਤੂੜੀ ਤੰਦ ਸੰਦ ਤੇ ਪੁੱਤਰਾਂ ਵਾਂਗ ਪਾਲੀ ਫਸਲ ਛੱਡ ਸੜਕਾਂ ਤੇ ਆ ਗਿਆ। ਹੱਕਾਂ ਦੀ ਰਾਖੀ ਲਈ ਧਰਨੇ ਤੇ ਆ ਗਿਆ, ਫਟੀ ਪੱਗ ਫਟਿਆ ਚਾਦਰਾ, ਫਟਿਆ ਝੱਗਾ ਗਲ ਵਿੱਚ ਆਰਥਿਕ ਸਥਿਤੀ ਦੀ ਕਹਾਣੀ ਸੁਣਾ ਗਿਆ। ਕੱਛੇ ਮਾਰ ਵੰਜਲੀ ਆਨੰਦ ਨੂੰ ਕਰਜ਼ਾ ਖਾ ਗਿਆ, ਅੱਕਿਆ ਜੱਟ ਸੜਕਾਂ ਤੇ ਆ ਗਿਆ। ਸੰਮਾਂ ਵਾਲੀ ਡਾਂਗ ਨੂੰ ਘੁਣ ਫਿਕਰਾਂ ਦਾ ਖਾ ਗਿਆ, ਸੰਮਾਂ ਵਾਲੀ ਡਾਂਗ ਨੂੰ ਘੁਣ ਫਿਕਰਾਂ ਦਾ ਖਾ ਗਿਆ। ਹਾਕਮਾਂ ਦੀਆਂ ਡਾਂਗਾਂ ਦੇ ਟੈਟੂ ਖੁਣਵਾ ਰਿਹਾ। ਹੁਣ ਲੱਗਦਾ ਧਨੀ ਰਾਮ ਚਾਤ੍ਰਿਕ ਕਵਿਤਾ ਵੈਸਾਖੀ ਗਲਤ ਹੀ ਗਾ ਗਿਆ, ਗਲਤ ਹੀ ਗਾ ਗਿਆ। ਸਾਹਿਬ ਮੇਰਾ ਮਿਹਰਬਾਨ। ਧੰਨਵਾਦ ਜੀ। ਜੋਤੀ ਗੰਭੀਰ ਜੀ ਦੀ ਕਲਮ 'ਚੋਂ ਆਖਰੀ ਸਾਹ। ਮੇਰਾ ਆਖਰੀ ਸਾਹ ਹੋਵੇ, ਮੇਰੇ ਸਿਰ ਥੱਲੇ ਤੇਰੀ ਬਾਂਹ ਹੋਵੇ। ਮੇਰਾ ਆਖਰੀ ਸਾਹ ਹੋਵੇ, ਮੇਰੇ ਸਿਰ ਥੱਲੇ ਤੇਰੀ ਬਾਂਹ ਹੋਵੇ। ਜਿੱਥੇ ਵੀ ਜਾਵਾਂ ਤੇਰੀ ਅੱਖਾਂ 'ਚੋਂ ਜਾਂਦਾ ਰਾਹ ਹੋਵੇ। ਮੈਂ ਖੁਸ਼ ਹਾਂ ਤੂੰ ਮੇਰੇ ਕੋਲ ਹੋਵੇਂ, ਮੈਂ ਖੁਸ਼ ਹਾਂ ਤੂੰ ਮੇਰੇ ਕੋਲ ਹੋਵੇਂ। ਰੋਂਦਾ ਏ ਦਿਲ ਜਦੋਂ ਤੂੰ ਦੂਰ ਹੋਵੇਂ, ਤੇਰੀਆਂ ਬਾਹਾਂ ਦੇ ਵਿੱਚ ਮੇਰਾ ਆਖਰੀ ਸਾਹ ਹੋਵੇ, ਤੇਰੀਆਂ ਬਾਹਾਂ ਦੇ ਵਿੱਚ ਮੇਰਾ ਆਖਰੀ ਸਾਹ ਹੋਵੇ।
ਜੋਤੀ ਗੰਭੀਰ ਜੀ ਦੀ ਕਲਮ 'ਚੋਂ। ਇਹ ਰੁਕਦਾ ਨਹੀਂ ਬਸ ਲੰਘ ਜਾਂਦਾ ਏ। ਕਦੇ ਮਿੱਠੀਆਂ ਯਾਦਾਂ ਛੱਡ ਜਾਂਦਾ ਏ, ਕਦੇ ਵਿਰਾਗ ਦੀ ਕਿੱਲੀ ਟੰਗ ਜਾਂਦਾ ਏ। ਇਹ ਰੁਕਦਾ ਨਹੀਂ ਬਸ ਲੰਘ ਜਾਂਦਾ ਏ, ਆਪਣੇ ਰੰਗਾਂ ਵਿੱਚ ਰੰਗ ਜਾਂਦਾ ਏ। ਕਦੇ ਨੈਣਾਂ ਦੇ ਨਾਲ ਠੱਗਣ ਲਾ ਦੇ, ਕਦੇ ਵਿਚਾਰ ਸੱਜਣ ਦੇ ਦਿਲ ਵਿੱਚ ਵਗਣ ਲਾ ਦੇ। ਕਦੇ ਬੇਗਾਨੇ ਆਪਣੇ ਲੱਗਣ ਲਾ ਦੇ, ਕਦੇ ਤੋੜ ਰਿਸ਼ਤੇ ਵਾਂਗ ਵਗ ਜਾਂਦਾ ਏ। ਇਹ ਰੁਕਦਾ ਨਹੀਂ ਬਸ ਲੰਘ ਜਾਂਦਾ ਏ, ਆਪਣੇ ਰੰਗਾਂ ਵਿੱਚ ਰੰਗ ਜਾਂਦਾ ਏ। ਕਦੇ ਬੇਗਾਨਿਆਂ ਵਾਂਗੂ ਵਿਹਾਰ ਹੈ ਕਰਦਾ, ਕਦੇ ਆਪਣਿਆਂ ਵਾਂਗੂ ਪਿਆਰ ਹੈ ਕਰਦਾ। ਕਦੇ ਨਫ਼ਰਤ ਦੇ ਵੀ ਬੀਜੇ, ਕਦੇ ਅਣਪਤ ਦਾ ਇਜ਼ਹਾਰ ਹੈ ਕਰਦਾ। ਕਦੇ ਘੂਰੀ ਵੱਟ ਕੇ ਨਜ਼ਰਾਂ ਫੇਰੇ, ਕਦੇ ਖੰਘ ਵਿੱਚ ਵੀ ਖੰਘ ਜਾਂਦਾ ਏ। ਇਹ ਰੁਕਦਾ ਨਹੀਂ ਬਸ ਲੰਘ ਜਾਂਦਾ ਏ, ਆਪਣੇ ਰੰਗਾਂ ਵਿੱਚ ਰੰਗ ਜਾਂਦਾ ਏ। ਮਨਪ੍ਰੀਤ ਕੌਰ ਭਾਟੀਆ ਜੀ ਦੀ ਲਿਖੀ ਹੋਈ ਮਿੰਨੀ ਕਹਾਣੀ ਸੱਚਾ ਮੋਹ। ਗੱਡੀ 20 ਮਿੰਟ ਲੇਟ ਹੈ, ਇੰਤਜ਼ਾਰ ਕਰਨਾ ਪਵੇਗਾ, ਤੂੰ ਇੱਥੇ ਬਹਿ ਜਾ ਕਹਿ ਕੇ ਮੇਰੇ ਪਤੀ ਜ਼ਰਾ ਦੂਰ ਹੋ ਕੇ ਖੜੇ ਹੋ ਗਏ। ਪਲੇਟਫਾਰਮ ਤੇ ਕਾਫੀ ਭੀੜ ਸੀ, ਗੱਡੀ ਵਿੱਚ ਵੀ ਐਦਾਂ ਹੀ ਹੋਵੇਗੀ, ਪਰ ਸਾਨੂੰ ਕੀ, ਸਾਡੀ ਤਾਂ ਫਸਟ ਕਲਾਸ ਸੀਟ ਬੁੱਕ ਹੈ। ਮੈਂ ਮਨ ਹੀ ਮਨ ਸੋਚਿਆ, ਪਹਿਲੀ ਵਾਰ ਅਜਿਹੇ ਵਾਤਾਵਰਣ 'ਚ ਆਇਆ। ਮੇਰੇ ਕੁਛੜ ਚੁੱਕਿਆ ਬੱਚਾ ਰੋਣ ਲੱਗਾ। ਮੈਂ ਉਸ ਨੂੰ ਵਰਾਉਣ ਲੱਗੀ, ਪਰ ਉਹ ਚੁੱਪ ਨਹੀਂ ਹੋ ਰਿਹਾ ਸੀ। ਨਾ ਤੂੰ ਬੱਚਾ ਚੁੱਪ ਨਹੀਂ ਕਰਾ ਸਕਦੀ, ਘੰਟੇ ਦਾ ਚੂੰ ਚੂੰ ਕਰੀ ਜਾਂਦਾ। ਮੇਰੇ ਪਤੀ ਦੂਰੋਂ ਹੀ ਖਿੱਚ ਕੇ ਬੋਲੇ। ਉਹਨਾਂ ਦੇ ਸ਼ਬਦਾਂ ਨੇ ਮੈਨੂੰ ਅੰਦਰ ਤੱਕ ਅਪਮਾਨਿਤ ਕਰ ਦਿੱਤਾ, ਪਰ ਇਹ ਤਾਂ ਉਹਨਾਂ ਦੀ ਹਮੇਸ਼ਾ ਦੀ ਆਦਤ ਸੀ। ਸੁਣਨ ਦੀ ਮੈਨੂੰ ਵੀ ਆਦਤ ਪੈ ਚੁੱਕੀ ਸੀ। ਮੈਂ ਫਿਰ ਬੱਚੇ ਨੂੰ ਵਰਾਉਣ ਵਿੱਚ ਮਸਤ ਹੋ ਗਈ ਤੇ ਕੁਝ ਦੇਰ ਮਗਰੋਂ ਮੇਰਾ ਬੱਚਾ ਚੁੱਪ ਹੋ ਗਿਆ। ਚੁਫੇਰੇ ਅਜੇ ਗਹਿਮਾ ਗਹਿਮੀ ਸੀ। ਮੇਰੇ ਨੇੜੇ ਇੱਕ ਜੋੜਾ ਜੋ ਸ਼ਕਲ ਸੂਰਤ ਤੋਂ ਗਰੀਬ ਲੱਗਦਾ ਸੀ, ਜ਼ਮੀਨ ਤੇ ਬੈਠਾ ਸੀ। ਉਹ ਦੋਵੇਂ ਗੱਲਾਂ ਵਿੱਚ ਮਸਤ ਸਨ। ਮੇਰਾ ਧਿਆਨ ਉਹਨਾਂ ਦੇ ਪਹਿਰਾਵੇ ਵੱਲ ਗਿਆ, ਜੋ ਸ਼ਾਇਦ ਸਾਡੇ ਨੌਕਰ ਵੀ ਕਦੇ, ਤੇ ਮੈਂ ਆਪਣੇ ਕੀਮਤੀ ਪਹਿਰਾਵੇ ਵੱਲ ਵੇਖਿਆ ਤੇ ਉਹਨਾਂ ਵੱਲ ਵੇਖਦਿਆਂ ਜਿਵੇਂ ਆਪਣਾ ਨੱਕ ਜਿਹਾ ਚੜਾਇਆ। ਮੇਰਾ ਬੱਚਾ ਸੋ ਗਿਆ ਸੀ। ਮੈਂ ਫਿਰ ਉਸ ਜੋੜੇ ਵੱਲ ਵੇਖਣ ਲੱਗੀ। ਕਦੇ ਔਰਤ ਗੱਲਾਂ ਕਰਦੀ ਹੱਸ ਪੈਂਦੀ, ਕਦੇ ਮਰਦ। ਉਹ ਇੰਜ ਗੱਲਾਂ ਬਾਤਾਂ 'ਚ ਮਸਤ ਸਨ। ਅਚਾਨਕ ਉਹਨਾਂ ਦੀ ਛੋਟੀ ਬੱਚੀ ਦੂਰ ਦੌੜ ਗਈ। ਇਸ ਤੋਂ ਪਹਿਲਾਂ ਕਿ ਔਰਤ ਕੁਝ ਕਰਦੀ, ਮਰਦ ਦੌੜ ਕੇ ਉਸ ਨੂੰ ਚੁੱਕ ਲਿਆਇਆ। ਉਸ ਨੂੰ ਚੁੰਮਦਿਆਂ ਔਰਤ ਕੋਲ ਬਿਠਾ ਦਿੱਤਾ ਤੇ ਫਿਰ ਆਪ ਜਾ ਕੇ ਚਾਹ ਲਿਆਇਆ। ਹੁਣ ਉਹ ਚਾਹ ਦੀਆਂ ਚੁਸਕੀਆਂ ਭਰਦੇ, ਫਿਰ ਮਿੱਠੀਆਂ ਮਿੱਠੀਆਂ ਗੱਲਾਂ ਵਿੱਚ ਮਸ਼ਰੂਫ ਹੋ ਕੇ ਹੱਸ ਰਹੇ ਸਨ। ਅਚਾਨਕ ਮੇਰਾ ਧਿਆਨ ਆਪਣੇ ਪਤੀ ਵੱਲ ਗਿਆ। ਉਹ ਆਕੜ ਭਰੇ ਅੰਦਾਜ਼ 'ਚ ਸਿਗਰਟ ਪੀਣ ਵਿੱਚ ਮਸਤ ਪਲੇਟਫਾਰਮ ਤੇ ਇੱਧਰ ਉੱਧਰ ਟਹਿਲ ਰਹੇ ਸਨ। ਮੇਰੇ ਹੰਝੂ ਉਦੋਂ ਮੇਰੀਆਂ ਗੱਲਾਂ ਤੇ ਆ ਉਤਰੇ, ਮੈਨੂੰ ਪਤਾ ਹੀ ਨਹੀਂ ਲੱਗਾ। ਇਸ ਦਾ ਅਹਿਸਾਸ ਤਾਂ ਮੈਨੂੰ ਉਦੋਂ ਹੋਇਆ ਜਦੋਂ ਗੱਡੀ ਦੀ ਕੂਕ ਵੱਜੀ ਤੇ ਮੇਰੇ ਪਤੀ ਨੇ ਘੂਰਦਿਆਂ ਮੈਨੂੰ ਛੇਤੀ ਉੱਠਣ ਲਈ ਕਿਹਾ। ਮੈਂ ਹੰਝੂ ਪੂੰਝਦੀ ਗੱਡੀ ਵਿੱਚ ਸਵਾਰ ਹੋ ਗਈ। ਉਹ ਜੋੜਾ ਭੀੜ ਵਿੱਚ ਪਤਾ ਨਹੀਂ ਕਿੱਥੇ ਗਵਾਚ ਗਿਆ, ਪਰ ਮੇਰੀਆਂ ਨਜ਼ਰਾਂ ਅਜੇ ਵੀ ਉਹਨਾਂ ਨੂੰ ਲੱਭ ਰਹੀਆਂ ਸਨ। ਸਤਿੰਦਰ ਘਰਾਚੋਂ ਦੀ ਕਲਮ 'ਚੋਂ ਸਰਕਾਰਾਂ। ਸਮੇਂ ਦੀਆਂ ਸਰਕਾਰਾਂ ਨੂੰ ਕਿਉਂ ਹੁਲਾਰਾ ਦਿੰਦੇ ਹੋ? 5 ਸਾਲ ਇਹ ਰਾਜ ਕਰਦੇ, ਫੇਰ ਨਵਾਂ ਚੁਣਦੇ ਹੋ। ਮੰਗਾਂ ਸਾਡੀਆਂ ਰਹਿਣ ਅਧੂਰੀਆਂ ਤੇ ਸੀਨੇ ਡਾਂਗਾਂ ਅਸੀਂ ਚੱਲਦੇ ਹਾਂ। ਬੈਠ ਧਰਨਿਆਂ ਤੇ ਫੇਰ ਅਸੀਂ ਆਪ ਹੀ ਮਰਦੇ ਹਾਂ। ਮਸਲਾ ਸਾਡੀ ਜ਼ਮੀਨ ਦਾ ਤੇ ਇੱਕ ਮਿੱਕ ਹੋ ਤੁਰੇ ਹਾਂ। ਏਕਤਾ ਸਾਡੀ ਜੇ ਕਾਇਮ ਆ ਤਾਂ ਸਰਕਾਰਾਂ ਦਾ ਕੀ ਜ਼ੋਰ ਆ। ਬਿਨਾਂ ਵੋਟਾਂ ਤੋਂ ਸਾਲ ਇੱਕ ਰਹਿ ਕੇ ਦੇਖ ਲਵੋ, ਮਿਲੂ ਸਾਨੂੰ ਸਕੂਨ, ਅਜ਼ਮਾ ਕੇ ਦੇਖ ਲਵੋ। ਬੇਨਤੀ ਸਤਿੰਦਰ ਦੀ ਪ੍ਰਵਾਨ ਕਰ ਲਿਓ, ਆਪਣੇ ਆਪ ਨੂੰ ਹੈਵਾਨ ਤੋਂ ਦੂਰ ਕਰ ਲਿਓ, ਆਪਣੇ ਆਪ ਨੂੰ ਹੈਵਾਨ ਤੋਂ ਦੂਰ ਕਰ ਲਿਓ। ਚੱਲੀ ਲੱਡਾ ਜੀ ਦੀ ਕਲਮ 'ਚੋਂ ਸਰਦ ਹਵਾਵਾਂ। ਕਿਹੜੇ ਯੁੱਗ ਦੇ ਵੱਟੇ ਲਾ ਕੇ ਸੜਕ ਤੇ ਫਿਰਦੀਆਂ ਗਾਈਆਂ ਨੂੰ ਪਾਪੀ ਲੋਕੀ ਛੱਡ ਦਿੰਦੇ, ਦੁੱਧ ਪੀ ਕੇ ਇਹਨਾਂ ਗਾਈਆਂ ਨੂੰ। ਤੂੰ ਇਹਨਾਂ ਨੂੰ ਵੀ ਦੇ ਦਿੰਦਾ
कोई कंबल जा रजाई। दस खां मेरेया रब्बा जे तू ठंड चलाई। कुत्ते बिल्ले ठरदे फिरदे दस कित्थे ओ जावन। बंदे वड़ के विच रजाइयां मूंगफली खावन। कलम भी दित्ती कागज दिता दर्द अवले दे दिते। लिखण दा वल भी दे दिंदा कोई झल्ली जहे शुदाइयां नूं, कोई झल्ली जहे शुदाइयां नूं। मनप्रीत सिंह धीमान जी की कलम चों शिद्दत दे पल। छुप छुप सामने मैं छुपी जावां नित हुण। छुप छुप वैण पाउणे तेरे तो कोई सिखे। पहलां वाली गल नहीं घट लगे मत्थे। लकीरां दी दिशा हुंदी दशा होवे भिन्न। सवा सवा लख दा माजणा भी गिण। मिलदी आज़ादी हमेशा गुलामियां दे वेड़े। कदों दे त्याग दिते खुशियां दे खेड़े। आपो तापी चुप वट रस्मां निभाउंदे हां। चली जांदा समा सही खुद नूं समझाउंदे हां। लोहा गर्म पानी भी तरासूगा। अन्निਆਂ दी टोली च सुजाखा भेद खोलूगा। रौला नहीं हुंदा कल्लियां वट्टां उत्ते। लगियां कलमां दा भी जिक्र कराउणा पऊ इत्थे। हस हस गल नूं गल नाल लावांगे। तेरे उत्ते आई कित्थों कित्थों बचावांगे। रुखी मिसी ਚੱਬ के भी वदो वधी हुंदे सी। रज्जिਆਂ ਨੂੰ रजाउंदे जद हथ पैर नंगे सी। समय दी नज़ाकत ते हमेशा असी चंगे सी। हथ पैर बन्नो चाहे रुकदा नहीं बंदा। औखे औखे साहां विच हसना ही चंगा। उमरां दी वाट सीगी बड़ी ही लमेरी। सब कुछ सही करे आस सी बथेरी। उसारे सी महल क्यों नीहां सब वह गईयां। माफ़ करी जो गल्लां अज सारियां ने कहतियां। टुक टुक पालजू प्रीत हुण कहंदा ए। बंजर दा मुੱਲ पाउंदा लहरियाण बहिंदा ए। ਪਹਿਲਾਂ भी जो होईयां उहियो हुण सहंदा ए। गल बात विच गल पित्तल दी ਚੱਲੀ ਏ। जिस्मां दे बाजार विच फिरदी रूह कल्ली ਏ। तिप तिप नाल हुण मैनू ना मिण। पित्तल दी बराबरी च ठूठे नूं ना गिण। छुप छुप सामने मैं छुपी जावां नित हुण। छुप छुप वैण पाउणे तेरे तो कोई सिखे। पहलां वाली गल नहीं घट लगे मत्थे। हस के रवाउणा जे स्वीकार खिड़े मत्थे। हस के रवाउणा जे स्वीकार खिड़े मत्थे। सिमरन लुधियानवी जी की कलम चों एक राह हयाती। दिसिया ना कोई राही राह ते कल्ले राहे पै तुरना ए। ये हुण अग्गों राह ही जाने केड़े राहे लै तुरना ए। धुप्पां छावां वावा वगना दे पैगाम एह कह तुरना ए। सेक भी लगने कांबा छिड़ना आखर नूं सब सह तुरना ए। काजा ताजा वाजा छड़ के रब्बी शिफ्त दी लै तुरना ए। रब हिफाजत तद ही करनी मन विच रख के पै तुरना ए। मन विच रख के पै तुरना ए। साहिब मेरा मेहरबान धन्नवाद। वारे शाह जी दी कलम चों हीर दे रूप दी तारीफ। केही हीर दी करे तारीफ शायर। मत्थे चमकदा हुसन महताब दा जी। खूनी चुंडियां रात जिऊं चन्न गिरदे। सुरख रंग जिऊं रंग शहाब दा जी। नैन नरगसी मिर्ग ममोलड़े दे। गल्लां टहकियां फुल गुलाब दा जी। पवां बांझ कमान लाहौर दे सन। कोई हुसन ना अंत हिसाब दा जी। सुरमा नैणा दी धार विच फब रहा। चढ़िया हिंद ते कटक पंजाब दा जी। खुली त्रिंवणा च लटकदी है हाथी मस्त जिऊं फिरे नवाब दा जी। चेहरे सोहणे ते खत खाल बनदे।
खुश खत जिਉਂ हरफ किताब दा जी, ਜਿਹੜੇ ਵੇਖਣੇ ਦੇ ਰੀਝਵਾਨ ਆਹੇ, ਵੱਡਾ ਫਾਇਦਾ ਤਿੰਨਾਂ ਦੇ ਬਾਬ ਦਾ ਜੀ। ਚਲੋ ਲੈਲਾ ਤੁਲਕਦਰ ਦੀ ਕਰੋ ਜ਼ਿਆਰਤ, ਵਾਰੇ ਸ਼ਾਹ ਇਹ ਕੰਮ ਸਹਾਬ ਦਾ ਜੀ। ਗੁਰਮੀਤ ਵਰਤੀਆ ਜੀ ਦੀ ਕਲਮ ਚੋਂ ਹੁਸਨਾਂ ਦੀ ਮੰਡੀ। ਇਸ ਹੁਸਨਾਂ ਦੀ ਮੰਡੀ ਚੋਂ ਬਿਨ ਭਾ ਅਸੀਂ ਨਿਲਾਮ ਹੋਏ, ਕਦੇ ਸੁਪਨਾ ਬਣਨਾ ਉੱਗੀ ਇਸ ਜ਼ਖਮਾਂ ਦੇ ਬੰਜਰ ਚੋਂ। ਅਸੀਂ ਹਾਸਿਆਂ ਦੀਆਂ ਫਸਲਾਂ ਬੀਜਣ ਤੋਂ ਹੀ ਬੇਨਾਮ ਹੋਏ, ਘੁੱਟ ਸਵਾਦ ਦਾ ਭਰ ਤੇਰੇ ਪੈਮਾਨੇ ਚੋਂ। ਅਸੀਂ ਮਿੱਠੜੇ ਤੋਂ ਖਾਰਿਆਂ ਦਾ ਜਾਮ ਹੋਏ, ਇਸ ਹੁਸਨਾਂ ਦੀ ਮੰਡੀ ਚੋਂ ਬਿਨ ਭਾ ਅਸੀਂ ਨਿਲਾਮ ਹੋਏ। ਬਹਿ ਘੱਗਰ ਕਿਨਾਰੇ ਚੰਨ ਦੀਦ ਦੇ ਸ਼ਿੰਗਾਰ ਲਈ, ਯਗਾਨੇ ਨੇਤਰਾਂ ਤੋਂ ਅੰਨੇ ਕਈ ਲੱਖਾਂ ਮਰਤਬਾ ਸ਼ੁਮਾਰ ਹੋਏ। ਅਗਲੀ ਮਰਤਬਾ ਨਾ ਖਿਆਨਤ ਕਰੀਂ ਖੁਰਾਸਾਨ ਇਸ਼ਕ ਫਰਮਾਨ ਲਈ, ਕਈ ਬੇਜ਼ੁਬਾਨ ਗਲੋ ਗਲੀ ਜ਼ਾਰ ਜ਼ਾਰ ਹੋਏ। ਛੱਡ ਹੁਣ ਅੰਜਲਾਂ ਦਾ ਖਹਿੜਾ ਅਖੀਰੀ ਕਲਾਮ ਲਈ, ਇਸ਼ਕ ਹਕੀਕੀ ਯਾਰ ਹੁਣ ਕੁਰਬਾਨ ਹੋਏ, ਇਸ਼ਕ ਹਕੀਕੀ ਯਾਰ ਹੁਣ ਕੁਰਬਾਨ ਹੋਏ। ਸੰਦੀਪ ਕੌਰ ਜੀ ਦੀ ਕਲਮ ਚੋਂ ਕਲਮ। ਕਲਮ ਅਦਬ ਹੈ ਹਥਿਆਰ ਹੈ, ਕਲਮ ਅਦਬ ਹੈ ਹਥਿਆਰ ਹੈ। ਕਦੇ ਕਰਦੀ ਨੰਗਾ ਗੁਨਾਹਾਂ ਨੂੰ, ਕਦੇ ਬਣਦੀ ਸਤਕਾਰ ਹੈ। ਕਦੇ ਵਿਕ ਜਾਂਦੀ ਕਦੇ ਲਿਖ ਜਾਂਦੀ, ਕਦੇ ਵਿਕ ਜਾਂਦੀ ਕਦੇ ਲਿਖ ਜਾਂਦੀ। ਕਦੇ ਕਰ ਜਾਂਦੀ ਵਪਾਰ ਹੈ, ਸੱਚ ਦੀ ਰੋਜੀ ਰੋਟੀ ਹੈ, ਝੂਠ ਲਈ ਵਪਾਰ ਹੈ। ਕਦੇ ਅੜ ਜਾਂਦੀ ਕਦੇ ਖੜ ਜਾਂਦੀ, ਕਦੇ ਅੜ ਜਾਂਦੀ ਕਦੇ ਖੜ ਜਾਂਦੀ। ਕਦੇ ਲੰਘ ਜਾਂਦੀ ਪਾਰ ਹੈ, ਸੱਚ ਬੋਲ ਪਾਉਂਦੀ ਸਤਕਾਰ ਹੈ, ਝੂਠ ਬੋਲ ਬਣਦੀ ਗੁਨੇਗਾਰ ਹੈ। ਇਹ ਕਲਮ ਨਹੀਂ ਤਿੱਖੀ ਤੇਜ ਤਲਵਾਰ ਹੈ, ਤਿੱਖੀ ਤੇਜ ਤਲਵਾਰ ਹੈ। ਕਾਗਜ਼ ਤੇ ਕੁਝ ਜਜ਼ਬਾਤ ਲਿਖਦੇ ਹਾਂ, ਕੁਝ ਦਿਨੇ ਲਿਖਦੇ ਹਾਂ, ਕੁਝ ਰਾਤ ਲਿਖਦੇ ਹਾਂ। ਕਦੇ ਰੂਮੀ ਲਿਖ ਦਈਏ, ਕਦੇ ਸੁਕਰਾਤ ਲਿਖਦੇ ਹਾਂ। ਥੋੜਾ ਸੰਝ ਲਿਖ ਦਈਏ, ਥੋੜਾ ਪ੍ਰਭਾਤ ਲਿਖਦੇ ਹਾਂ। ਚਾਂਦਨੀ ਰਾਤ ਵਿੱਚ ਕੀਤੀ ਤੇਰੀ ਮੁਲਾਕਾਤ ਲਿਖਦੇ ਹਾਂ। ਤਪਦਾ ਜੇਠ ਲਿਖ ਦਈਏ, ਸੌਣ ਦੀ ਬਰਸਾਤ ਲਿਖਦੇ ਹਾਂ। ਜੋ ਕਦੇ ਖਤਮ ਨਾ ਹੁੰਦੀ ਸਾਡੀ ਗੱਲਬਾਤ ਲਿਖਦੇ ਹਾਂ। ਕਾਗਜ਼ ਤੇ ਕੁਝ ਜਜ਼ਬਾਤ ਲਿਖਦੇ ਹਾਂ, ਕੁਝ ਦਿਨੇ ਲਿਖਦੇ ਹਾਂ, ਕੁਝ ਰਾਤ ਲਿਖਦੇ ਹਾਂ। ਗੁਰਮੀਤ ਵਰਤੀਆ ਜੀ ਦੀ ਕਲਮ ਚੋਂ ਕਾਰਵਾ। ਦੋ ਚਾਰ ਪਲਾਂ ਦਾ ਹੈ ਕਾਰਵਾ, ਦੋ ਚਾਰ ਪਲਾਂ ਦਾ ਹੈ ਕਾਰਵਾ। ਜੋ ਕਾਗਜ਼ੀ ਰਸਾਲਿਆਂ 'ਚ ਮੁੱਕ ਜਾਂਦਾ ਏ, ਮਿੱਟੀ ਦੀਆਂ ਤੰਦਾਂ ਦਾ ਏ ਧਾਗਾ ਸੱਜਣਾ। ਜੋ ਜ਼ਮੀਨਾਂ ਜਗੀਰਾਂ 'ਚ ਸੁੱਕ ਜਾਂਦਾ ਏ, ਸੁੱਖ ਦੀਆਂ ਸਦਰਾਂ ਦਾ ਵਿਲਾਪ ਹੈ ਸੱਜਣਾ। ਮੁੜ ਖਾਕ ਦੀਆਂ ਤੰਦਾਂ 'ਚ ਮਿਲ ਜਾਂਦਾ ਏ। ਵਿਆਜ ਦੀਆਂ ਦਰਾਂ ਲਈ ਸਾਂਭਿਆ ਖਿਆਨਤਾਂ, ਉਹ ਸ਼ਮਸ਼ਾਨਾਂ ਦੀਆਂ ਗਸ਼ਤਾਂ ਦਾ ਰਾਹ ਭੁੱਲ ਜਾਂਦਾ ਏ, ਉਹ ਸ਼ਮਸ਼ਾਨਾਂ ਦੀਆਂ ਗਸ਼ਤਾਂ ਦਾ ਰਾਹ ਭੁੱਲ ਜਾਂਦਾ ਏ। ਜੋਤੀ ਜੀ ਦੀ ਕਲਮ ਚੋਂ ਕੁਛ ਦਰਦ। ਕੁਛ ਦਰਦ ਸਾਰੀ ਉਮਰ ਦੇ ਨੇ, ਦਿਲ ਲਗਾਉਣ ਦੀ ਸਜ਼ਾ ਵਿੱਚ ਗੁਜ਼ਾਰੀ ਦੇ ਨੇ। ਕੁਛ ਦਰਦ ਸਾਰੀ ਉਮਰ ਦੇ ਨੇ, ਦਿਲ ਲਗਾਉਣ ਦੀ ਸਜ਼ਾ ਵਿੱਚ ਗੁਜ਼ਾਰੀ ਦੇ ਨੇ। ਕੰਡਿਆਂ ਨਾਲ ਜ਼ਖਮੀ ਹੋਏ ਇਹ ਨਤੀਜੇ ਗੁਲਾਬ ਦੀ ਯਾਰੀ ਦੇ ਨੇ। ਕੁਛ ਦਰਦ ਸਾਰੀ ਉਮਰ ਦੇ ਨੇ। ਜ਼ਿੰਦਗੀ ਦੇ ਹਰ ਪਲ ਮੁਰਦਿਆਂ ਵਾਂਗ ਗੁਜ਼ਾਰੀ ਦੇ ਨੇ। ਜ਼ਿੰਦਗੀ ਦੇ ਹਰ ਪਲ ਮੁਰਦਿਆਂ ਵਾਂਗ ਗੁਜ਼ਾਰੀ ਦੇ ਨੇ। ਹਾਸਿਆਂ ਦਾ ਕੀ ਕਰੀਏ,
ਹੰਝੂ ਹੀ ਤੇਰੀ ਖੁਮਾਰੀ ਦੇ ਨੇ, ਤੇਰੇ ਬਿਨਾ ਕੋਈ ਹੋਰ ਨਹੀਂ, ਇਹ ਰਿਸ਼ਤੇ ਰੂਹਾਂ ਦੀ ਯਾਰੀ ਦੇ ਨੇ, ਕੁਛ ਦਰਦ ਸਾਰੀ ਉਮਰ ਦੇ ਨੇ, ਕੁਛ ਦਰਦ ਸਾਰੀ ਉਮਰ ਦੇ। ਸਰਬੀ ਮਾਨ ਜੀ ਦੀ ਕਲਮ ਚੋਂ ਕੁਝ ਪਲ। ਜ਼ਿੰਦਗੀ ਗੁਜ਼ਰ ਤਾਂ ਰਹੀ ਹੈ ਪਰ ਸਮਝੌਤਿਆਂ ਦੇ ਨਾਲ, ਜ਼ਿੰਦਗੀ ਗੁਜ਼ਰ ਤਾਂ ਰਹੀ ਹੈ ਪਰ ਸਮਝੌਤਿਆਂ ਦੇ ਨਾਲ, ਜਿਹੜੇ ਨਾ ਚਾਹੁੰਦੇ ਹੋਏ ਵੀ ਕਰਨੇ ਪੈਂਦੇ ਨੇ, ਕੁਝ ਪਲ ਹੱਸਣ ਦੇ ਹਰਜਾਨੇ ਰੋਕੇ ਭਰਨੇ ਪੈਂਦੇ ਨੇ। ਦਿਨੋਂ ਦਿਨ ਦਿਲ ਕਠੋਰ ਹੋ ਰਿਹਾ, ਮਨ ਵਿੱਚ ਦੁੱਖਾਂ ਦਾ ਸ਼ੋਰ ਹੋ ਰਿਹਾ, ਦਿਨੋਂ ਦਿਨ ਦਿਲ ਕਠੋਰ ਹੋ ਰਿਹਾ, ਮਨ ਵਿੱਚ ਦੁੱਖਾਂ ਦਾ ਸ਼ੋਰ ਹੋ ਰਿਹਾ। ਜਿੱਤਣ ਦੇ ਬਾਵਜੂਦ ਵੀ ਹਾਰਨਾ ਪੈਂਦਾ ਏ, ਕੁਝ ਪਲ ਹੱਸਣ ਦਾ ਹਰਜਾਨਾ ਰੋਕੇ ਭਰਨਾ ਪੈਂਦਾ ਏ। ਜ਼ਿੰਦਗੀ ਬੇਰੰਗਾਂ ਵਿੱਚ ਹੁਣ ਰੰਗੀ ਲੱਗਦੀ ਹੈ, ਤਾਈਓ ਚੁੱਪ ਹੀ ਚੰਗੀ ਲੱਗਦੀ ਹੈ। ਜ਼ਿੰਦਗੀ ਬੇਰੰਗਾਂ ਵਿੱਚ ਹੁਣ ਰੰਗੀ ਲੱਗਦੀ ਹੈ, ਤਾਈਓ ਚੁੱਪ ਹੀ ਚੰਗੀ ਲੱਗਦੀ ਹੈ। ਮਨ ਵਿੱਚ ਦੱਬ ਕੇ ਸਦਰਾਂ ਨੂੰ ਅੰਦਰੋਂ ਅੰਦਰੀ ਸੜਨਾ ਪੈਂਦਾ ਏ, ਕੁਝ ਪਲ ਹੱਸਣ ਦਾ ਹਰਜਾਨਾ ਰੋਕੇ ਭਰਨਾ ਪੈਂਦਾ ਏ। ਆਸਾਂ ਤੇ ਫਿਰ ਗਿਆ ਪਾਣੀ, ਹੰਝੂਆਂ ਵਿੱਚ ਰੁਲ ਗਈ ਜਿੰਦ ਨਿਮਾਣੀ, ਆਸਾਂ ਤੇ ਫਿਰ ਗਿਆ ਪਾਣੀ, ਹੰਝੂਆਂ ਵਿੱਚ ਰੁਲ ਗਈ ਜਿੰਦ ਨਿਮਾਣੀ। ਹਰ ਘਾਟਾ ਵਾਧਾ ਹੁਣ ਹੱਸ ਕੇ ਜਰਨਾ ਪੈਂਦਾ ਏ, ਕੁਝ ਪਲ ਹੱਸਣ ਦਾ ਹਰਜਾਨਾ ਰੋਕੇ ਭਰਨਾ ਪੈਂਦਾ ਏ। ਰੁੱਖਾਂ ਤੋਂ ਜਿਵੇਂ ਪੱਤੇ ਝੜਦੇ, ਉਸੇ ਤਰ੍ਹਾਂ ਦੁੱਖ ਸਰਬੀ ਮਾਨ ਤੇ ਵਰਦੇ। ਰੁੱਖਾਂ ਤੋਂ ਜਿਵੇਂ ਪੱਤੇ ਝੜਦੇ, ਉਸੇ ਤਰ੍ਹਾਂ ਦੁੱਖ ਸਰਬੀ ਮਾਨ ਤੇ ਵਰਦੇ। ਖਾਬਾਂ ਵਾਲੀ ਗਠੜੀ ਨੂੰ ਚੁੱਕ ਪਾਸੇ ਧਰਨਾ ਪੈਂਦਾ ਏ, ਕੁਝ ਪਲ ਹੱਸਣ ਦਾ ਹਰਜਾਨਾ ਰੋਕੇ ਭਰਨਾ ਪੈਂਦਾ ਏ, ਰੋਕੇ ਭਰਨਾ ਪੈਂਦਾ ਏ। ਸਾਹਿਬ ਮੇਰਾ ਮਿਹਰਬਾਨ। ਧੰਨਵਾਦ ਜੀ। ਗੁਰਮੇਜਰ ਸਿੰਘ ਜੀ ਦੀ ਕਲਮ ਚੋਂ ਕੁੜੀਓ ਨਹੀਂ ਆਜ਼ਾਦ ਤੁਸੀਂ। ਚਹਿਕਣ ਲੱਗੀਆਂ ਸੋਚ ਲਿਓ ਕਿ ਚਿੜੀਓ ਨਹੀਂ ਆਜ਼ਾਦ ਤੁਸੀਂ। ਕੋਈ ਨੋਚ ਲੂ ਤੁਹਾਡੇ ਤਨ ਨੂੰ, ਕਿਤੇ ਕਰਿਓ ਨਾ ਆਵਾਜ਼ ਤੁਸੀਂ। ਕੋਈ ਹੋਰ ਕਰੂਗਾ ਤੈਅ ਉਡਾਰੀ ਕਿੰਨੀ ਕੁ ਤੁਸਾਂ ਭਰਨੀ ਹੈ। ਸ਼ਿਕਾਰੀਆਂ ਦੇ ਗੁਨਾਹਾਂ ਦੀ ਸਜ਼ਾ ਤੁਹਾਨੂੰ ਹੀ ਪੈਣੀ ਭਰਨੀ ਹੈ। ਤੁਹਾਡੇ ਵਕਤ ਹਾਲੇ ਉੱਡਣ ਦੇ ਤੇ ਹੋਰ ਕਈ ਪਾਬੰਦੀਆਂ ਨੇ। ਤੁਸੀਂ ਲੀੜਾ ਜਿਹੜਾ ਮਰਜ਼ੀ ਪਾਓ, ਤੁਹਾਡੀ ਦੇਹਾਂ ਤਾਂ ਵੀ ਨੰਗੀਆਂ ਨੇ। ਤੁਸੀਂ ਬੋਲੀਆਂ ਆਪਣੇ ਹੱਕਾਂ ਲਈ, ਉਂਗਲਾਂ ਤੁਹਾਡੇ 'ਤੇ ਹੀ ਉੱਠਣੀਆਂ। ਜੇ ਜਰ ਲਿਆ ਸਭ ਕੁਝ ਦਬ ਘੁੱਟ ਕੇ, ਫਿਰ ਅੱਖਾਂ ਤੁਹਾਡੇ ਵੱਲ ਉੱਠਣੀਆਂ। ਤੁਹਾਡੇ ਖੰਭ ਗੁਲਾਮ ਜ਼ਮਾਨੇ ਦੇ, ਕੋਈ ਕੱਟੇ ਤਾਂ ਕੋਈ ਸਜ਼ਾ ਨਹੀਂ। ਇਹ ਰੀਤਾਂ ਕੜੀਆਂ ਖੋਖਲੀਆਂ, ਰੱਬ ਦੀ ਇਸ ਵਿੱਚ ਰਜ਼ਾ ਨਹੀਂ। ਤੁਸੀਂ ਦਾਣਾ ਲੈਣ ਜੇ ਤੁਰੀਆਂ, ਤਾਂ ਇਲਜ਼ਾਮ ਹੋਰ ਕਈ ਲੱਗਣਗੇ। ਸਭ ਆਪਣੀ ਆਪਣੀ ਸੋਚ ਅਨੁਸਾਰ ਮਤਲਬ ਵਾਧੂ ਕੱਢਣਗੇ। ਤੁਹਾਡੀ ਛੋਟੀ ਜਿਹੀ ਗਲਤੀ ਖਾਤਰ ਸਦਾ ਲਈ ਪਿੰਜਰੇ ਵਿੱਚ ਢੱਕ ਦੇਣਾ। ਤੁਹਾਡੇ ਹਰ ਇੱਕ ਕਦਮ 'ਤੇ ਚਿੜੀਓ ਨਹੀਂ, ਇੰਨਾ ਪੱਕਾ ਪਹਿਰਾ ਕੱਢ ਦੇਣਾ। ਦਾਣੇ ਜੋ ਤੁਹਾਡੇ ਹਿੱਸੇ ਦੇ ਤੁਹਾਡੇ ਭਾਈਆਂ ਨੂੰ ਦਿੱਤੇ ਜਾਣੇ। ਤੁਸੀਂ ਜੋ ਵੀ ਕਰ ਲਿਓ ਆਪਣਿਆਂ ਲਈ, ਤੁਹਾਡੇ ਕਿੱਸੇ ਕਿਸੇ ਵੀ ਨਹੀਂ ਗਾਉਣੇ। ਤੁਸੀਂ ਉੱਡਣ ਤੋਂ ਪਹਿਲਾਂ ਸੋਚ ਲਿਓ, ਤੁਹਾਡੇ ਖੰਭਾਂ 'ਤੇ ਤੁਹਾਡਾ ਹੱਕ ਨਹੀਂ। ਤੁਹਾਡੇ ਅੰਗ ਨਹੀਂ ਸੀਰਤ ਵੇਖੇ, ਜ਼ਮਾਨੇ ਕੋਲ ਐਸੀ ਅੱਖ ਨਹੀਂ। ਨਹੀਂ ਸੋਚ ਬਦਲਣੀ ਲੋਕਾਂ ਦੀ, ਕੋਸ਼ਿਸ਼ ਕਰੀਆਂ ਨੇ ਕਰ ਵੇਖੀ। ਅੱਜ ਵੀ ਮਿਲ ਜਾਂਦੀਆਂ ਝਾੜਾਂ 'ਚੋਂ ਸੁੱਟੀ ਟੋਟੇ ਟੋਟੇ ਕਰ ਬੇਟੀ। ਸੰਦੀਪ ਦਿਓੜਾ ਜੀ ਦੀ ਕਲਮ 'ਚੋਂ ਘੜੀਆਂ। ਘੜੀਆਂ ਹੁੰਦੀਆਂ ਜਹਾਨ 'ਤੇ ਬਹੁਤ ਸਾਰੀਆਂ, ਕੁਝ ਚੰਗੀਆਂ ਤੇ ਕੁਝ ਮਾੜੀਆਂ ਨੇ। ਕਿਤੇ ਪਾਉਂਦੀਆਂ ਵਿਛੋੜੇ ਇਹ ਪਿਆਰ ਵਿੱਚ, ਕਿਤੇ ਪੱਕੀਆਂ ਯਾਰੀਆਂ ਪਵਾਉਂਦੀਆਂ ਨੇ।
ਕੁਝ ਘੜੀਆਂ ਸਾਨੂੰ ਸਮਾਂ ਦੱਸਣ, ਕੁਝ ਦਿਲਾਂ ਦੇ ਹਾਲ ਸੁਣਾਉਂਦੀਆਂ ਨੇ। ਕੁਝ ਘੜੀਆਂ ਸਾਨੂੰ ਸਮਾਂ ਦੱਸਣ, ਕੁਝ ਦਿਲਾਂ ਦੇ ਹਾਲ ਸੁਣਾਉਂਦੀਆਂ ਨੇ। ਕੁਝ ਸੱਜਣਾ ਨੂੰ ਦੂਰ ਭੇਜਣ ਸੱਜਣਾ ਤੋਂ, ਕੁਝ ਗਿਆਂ ਨੂੰ ਮੋੜ ਲਿਆਉਂਦੀਆਂ ਨੇ। ਘੜੀ ਚੰਗੀ ਹੋਵੇ ਤਾਂ ਰੰਕ ਰਾਜਾ ਬਣਦਾ, ਨਹੀਂ ਰਾਜਿਆਂ ਤੋਂ ਵੀ ਭੀਖ ਮੰਗਵਾਉਂਦੀਆਂ ਨੇ। ਇੱਕ ਅਜਿਹੀ ਘੜੀ ਬੰਦਾ ਤਰਸੇ ਪਾਣੀ ਨੂੰ, ਕਿਤੇ ਪਿਆਸਿਆਂ ਦੀ ਪਿਆਸ ਮਿਟਾਉਂਦੀਆਂ ਨੇ। ਜੇਕਰ ਘੜੀ ਸਾਥ ਦੇਵੇ ਬੰਦੇ ਦਾ, ਤਾਂ ਮੌਤ ਦੇ ਮੂੰਹ ਵਿੱਚੋਂ ਵੀ ਬਚਾ ਲਿਆਉਂਦੀਆਂ ਨੇ। ਘੜੀਆਂ ਹੁੰਦੀਆਂ ਜਹਾਨ 'ਤੇ ਬਹੁਤ ਸਾਰੀਆਂ, ਕੁਝ ਚੰਗੀਆਂ ਤੇ ਕੁਝ ਮਾੜੀਆਂ ਨੇ, ਕੁਝ ਚੰਗੀਆਂ ਤੇ ਕੁਝ ਮਾੜੀਆਂ ਨੇ। ਹੈਵਨਪ੍ਰੀਤ ਕੌਰ ਵੜੈਚ ਜੀ ਦੀ ਕਲਮ 'ਚੋਂ। ਜ਼ਿੰਦਗੀ ਕੀ ਚੀਜ਼ ਹੈ ਜ਼ਿੰਦਗੀ, ਇੱਕ ਦੂਜੇ ਦੀ ਰੀਸ ਹੈ ਜ਼ਿੰਦਗੀ। ਲੱਗਦਾ ਕਿਤੇ ਖੋ ਗਈ ਹੈ ਜ਼ਿੰਦਗੀ, ਪਤਾ ਨਹੀਂ ਕਿੱਥੇ ਸੌਂ ਗਈ ਹੈ ਜ਼ਿੰਦਗੀ। ਕਦੇ ਹਸਾਉਂਦੀ ਕਦੇ ਰਵਾਉਂਦੀ, ਕਦੇ ਹਸਾਉਂਦੀ ਕਦੇ ਰਵਾਉਂਦੀ ਹੈ। ਕਦੇ ਸਤਾਉਂਦੀ ਤੇ ਫੇਰ ਮੁਸਕਰਾਉਂਦੀ ਹੈ। ਪਲ ਪਲ ਬਾਅਦ ਰੰਗ ਵਟਾਉਂਦੀ ਹੈ ਜ਼ਿੰਦਗੀ। ਕੀ ਚੀਜ਼ ਹੈ ਜ਼ਿੰਦਗੀ, ਇੱਕ ਦੂਜੇ ਦੀ ਰੀਸ ਹੈ ਜ਼ਿੰਦਗੀ। ਇੱਕ ਪਲ ਵਿੱਚ ਹੱਸ ਕੇ ਬੋਲੇ ਤੇ ਇੱਕ ਪਲ ਵਿੱਚ ਰੁੱਸ ਜਾਂਦੀ ਹੈ। ਸਾਡੇ ਨਾਲ ਕਈ ਕਈ ਖੇਡਾਂ ਖੇਡੇ, ਪਤਾ ਨਹੀਂ ਕਦੋਂ ਧੋਖਾ ਦੇ ਜਾਂਦੀ ਹੈ ਜ਼ਿੰਦਗੀ। ਕੀ ਚੀਜ਼ ਹੈ ਜ਼ਿੰਦਗੀ, ਇੱਕ ਦੂਜੇ ਦੀ ਰੀਸ ਹੈ ਜ਼ਿੰਦਗੀ, ਇੱਕ ਦੂਜੇ ਦੀ ਰੀਸ ਹੈ ਜ਼ਿੰਦਗੀ। ਜੋਤ ਬੈਨੀਵਾਲ ਜੀ ਦੀ ਕਲਮ 'ਚੋਂ। ਜ਼ਿੰਦਗੀ ਮੇਰੀ ਇੱਕ ਰਸਤੇ ਤੇ ਆ ਕੇ ਰੁਕ ਗਈ, ਇੱਕ ਰਸਤੇ ਤੇ ਆ ਕੇ ਰੁਕ ਗਈ ਜ਼ਿੰਦਗੀ ਮੇਰੀ। ਮੰਜ਼ਿਲ ਦੀ ਤਲਾਸ਼ 'ਚ ਫਿਰੇ ਭਟਕਦੀ ਜ਼ਿੰਦਗੀ ਮੇਰੀ। ਕੁਝ ਨਵੇਂ ਰਿਸ਼ਤੇ ਨਵੇਂ ਰਿਵਾਜ ਸਭ ਨੂੰ ਅਪਣਾ ਲਿਆ, ਫੇਰ ਵੀ ਪਤਾ ਨਹੀਂ ਕਿਉਂ ਉਲਝ ਗਈ ਹੈ ਜ਼ਿੰਦਗੀ ਮੇਰੀ। ਲੱਖ ਕੋਸ਼ਿਸ਼ ਕਰਦੀ ਹਾਂ, ਲੱਖ ਕੋਸ਼ਿਸ਼ ਕਰਦੀ ਹਾਂ, ਗੁਆਚੀ ਹੋਈ ਜੋਤ ਨੂੰ ਲੱਭਣ ਦੀ। ਜਾਪਦਾ ਮੇਰੇ ਨਾਲ ਹੀ ਰੁੱਸ ਗਈ ਹੈ ਜ਼ਿੰਦਗੀ ਮੇਰੀ। ਕੁਝ ਖਾਬ ਅਧੂਰੇ ਰਹਿ ਗਏ ਜੋ, ਕੁਝ ਖਾਬ ਅਧੂਰੇ ਰਹਿ ਗਏ ਜੋ, ਬਸ ਉਹਨਾਂ ਪਿੱਛੇ ਖੁਦ ਖਾਬ ਬਣ ਗਈ। ਸੰਜੀਵ ਸੇਤੀਆ ਜੀ ਦੀ ਕਲਮ 'ਚੋਂ। ਤੁਸੀਂ ਕਿਹੜੇ ਮੈਂ ਸੀ, ਮੈਂ ਤਾਂ ਮੈਂ ਹੀ ਸੀ, ਤੁਸੀਂ ਵੀ ਮੈਂ ਸੀ। 137 ਕਰੋੜ ਮੈਂ ਹਰ ਜਗ੍ਹਾ ਤੇ ਸੀ। ਮੈਂ ਏਅਰਪੋਰਟ ਤੇ ਸੀ, ਬਾਹਰੋਂ ਆਇਆ ਸੀ, ਬੋਲ ਬੋਲ ਕੇ ਸਮਝਾਇਆ ਸੀ। ਆਈਸੋਲੇਟਡ ਰਹਿਣ ਦੀ ਬੇਨਤੀ ਦਾ ਨਾਰਾ ਲਾਇਆ ਸੀ, ਪਰ ਮੈਂ ਵੀ ਤੇ ਏਅਰਪੋਰਟ ਤੇ ਡੇਰਾ ਲਾਇਆ ਸੀ। 60 ਦਾ ਇੱਕੋ ਐਡਰੈਸ ਕੰਪਿਊਟਰ ਤੇ ਚੜਾਇਆ ਸੀ। ਹਦਾਇਤਾਂ ਵਾਲਾ ਕਾਗਜ਼ ਦੇਣ ਦੀ ਫਾਰਮੈਲਿਟੀ ਨੂੰ ਗੇੜਾ ਦਵਾਇਆ ਸੀ। ਮੈਂ ਬਾਹਰੋਂ ਆਇਆ ਸੀ, ਘਰਦਿਆਂ ਨੂੰ ਸਮਝਾਇਆ ਸੀ, ਜੁੱਲੀ ਬਿਸਤਰਾ ਵੱਖਰਾ ਕਰਾਇਆ ਸੀ, ਟੱਬਰ ਤੇ ਸਮਾਜ ਨੂੰ ਬਚਾਇਆ ਸੀ। ਪਰ ਮੈਂ ਵੀ ਤਾਂ ਬਾਹਰੋਂ ਆਇਆ ਸੀ, ਨਾਤੇ ਰਿਸ਼ਤੇਦਾਰਾਂ ਦੋਸਤਾਂ ਮਿੱਤਰਾਂ ਨੂੰ ਮਿਲਣ ਲਈ ਘਰ ਬੁਲਾਇਆ ਸੀ। ਜੱਫੀਆਂ ਪਾ ਪਾ ਉਦੇਰਵਾਂ ਲਾਇਆ ਸੀ। ਮੈਂ ਖੁਦ ਨੂੰ ਜਨਤਾ ਅਖਵਾਇਆ ਸੀ, ਘਰੋਂ ਬਾਹਰ ਨਾ ਆਇਆ ਸੀ। ਜਿੱਦਾਂ ਸਰਕਾਰ ਨੇ ਕਿਹਾ ਉੱਦਾਂ ਵਕਤ ਲੰਘਾਇਆ ਸੀ। ਅਫਵਾਹਾਂ ਦੇ ਚੱਕਰਾਂ ਵਿੱਚ ਨਾ ਆਇਆ ਸੀ, ਸਰਕਾਰਾਂ ਤੇ ਪੂਰਾ ਭਰੋਸਾ ਜਤਾਇਆ ਸੀ। ਪਰ ਮੈਂ ਤਾਂ ਮੈਂ ਹੀ ਸੀ, ਪੂਰਾ ਰੌਲਾ ਪਾਇਆ ਸੀ। ਸੜਕਾਂ ਤੇ ਬਿਨਾਂ ਜ਼ਰੂਰਤ ਕਾਰ ਮੋਟਰਸਾਈਕਲ ਭਜਾਇਆ ਸੀ। ਆਪਣੀ ਫਰਸਟ੍ਰੇਸ਼ਨ ਨੂੰ ਸੋਸ਼ਲ ਮੀਡੀਆ ਤੇ ਦਿਖਾਇਆ ਸੀ। ਮੈਂ ਸੜਕਾਂ ਤੇ ਭੁੱਖਾ ਧਿਆਇਆ ਸੀ, ਮੋਢੇ ਤੇ ਪੁਲਿਸ ਲਿਖਵਾਇਆ ਸੀ। ਹਰ ਲੋੜਵੰਦ ਦੇ ਕੰਮ ਆਇਆ ਸੀ, ਆਪਣੀ ਡਿਊਟੀ ਨੂੰ ਸੂਝ-ਬੂਝ ਨਾਲ ਨਿਭਾਇਆ ਸੀ। ਮੈਂ ਤਾਂ ਮੈਂ ਹੀ ਸੀ, ਆਪਣੀ ਫਰਸਟ੍ਰੇਸ਼ਨ ਨੂੰ ਲਾਇਆ ਸੀ। ਪਲਸਤਰ ਕਰਾਉਣ ਜਾਂਦੇ ਦੇ ਕੰਨ ਤੇ ਥੱਪੜ ਲਾਇਆ ਸੀ। ਮੈਂ ਚਿੱਟਾ ਕੋਟ ਪਾਇਆ ਸੀ, ਸਮਾਜ ਦੀ ਸੇਵਾ ਕਰਨ ਵੇਲੇ ਮੈਂ ਭੋਰਾ ਵੀ ਨਾ ਘਬਰਾਇਆ ਸੀ। ਸੇਫਟੀ ਕਿੱਟ ਦੀ ਕਮੀ ਨੂੰ ਜੁਗਾੜ ਨਾਲ ਸੁਲਝਾਇਆ ਸੀ। ਪਰ ਮੈਂ ਤਾਂ ਮੈਂ ਹੀ ਸੀ,
ਸੇਫਟੀ ਨਾ ਹੋਣ ਦਾ ਪੂਰਾ ਰੌਲਾ ਪਾਇਆ ਸੀ। ਫ੍ਰੀ ਵਿੱਚ ਆਉਂਦਾ ਮਾਸਕ ਵੇਚਣ ਲਾਇਆ ਸੀ। ਮੈਂ ਗੁਰੂ ਸਾਹਿਬ ਦੀ ਧਰਤੀ ਦਾ ਜਾਇਆ ਸੀ। ਲੋੜਵੰਦਾਂ ਲਈ ਰਾਸ਼ਨ ਵਰਤਾਇਆ ਸੀ। ਵਲੰਟੀਅਰ ਲਈ ਨਾਮ ਲਿਖਵਾਇਆ ਸੀ। ਪਰ ਮੈਂ ਹੀ ਸੀ, ਡੋਡਾ ਦੁੱਗਣਾ ਭਾਅ ਲਾਇਆ ਸੀ। ਮਸਾਂ ਤਾਂ ਮਾਲ ਬਣਾਉਣ ਦਾ ਮੌਕਾ ਆਇਆ ਸੀ। ਮੈਂ ਪ੍ਰਸ਼ਾਸਨ ਦਾ ਹਮਸਾਇਆ ਸੀ। ਦਿਨ ਰਾਤ ਵੇਰਕਾ ਦੀ ਫੈਕਟਰੀ ਨੂੰ ਚਲਾਇਆ ਸੀ। ਹੋਕੇ ਮਾਰ ਦੁੱਧ ਬੱਚਿਆਂ ਤੱਕ ਪਹੁੰਚਾਇਆ ਸੀ। ਪਰ ਮੈਂ ਹੀ ਸੀ, ਸਿਰਫ ਆਪਣੀ ਡਿਊਟੀ ਨੂੰ ਨਿਭਾਇਆ ਸੀ। ਸਬਜ਼ੀ ਰੇਹੜੀ ਤੇ ਲੱਗੀ ਭੀੜ ਨੂੰ ਨਹੀਂ ਹਟਾਇਆ ਸੀ। ਰੇਹੜੀ ਤੇ ਸਾਬਣ ਪਾਣੀ ਰੱਖਣ ਲਈ ਜ਼ੋਰ ਨਹੀਂ ਪਾਇਆ ਸੀ। ਮੈਂ ਦੇਸ਼ ਦਾ ਜ਼ਿੰਮੇਵਾਰ ਨਾਗਰਿਕ ਬਣ ਕੇ ਦਿਖਾਇਆ ਸੀ। ਸੋਸ਼ਲ ਡਿਸਟੈਂਸ ਨੂੰ ਅਪਣਾਇਆ ਸੀ। ਭੁੱਖਾ ਨਹੀਂ ਮਰਦਾ ਪ੍ਰਸ਼ਾਸਨ ਤੇ ਭਰੋਸਾ ਜਤਾਇਆ ਸੀ। ਹਫ਼ਤੇ ਜੋਗਾ ਪਿਆ ਏ ਕਹਿ ਕੇ ਕਿਸੇ ਹੋਰ ਲੋੜਵੰਦ ਨੂੰ ਰਾਸ਼ਨ ਭਿਜਵਾਇਆ ਸੀ। ਪਰ ਮੈਂ ਹੀ ਸੀ, ਭੀੜ ਦਾ ਹਿੱਸਾ ਬਣ ਕੇ ਦਿਖਾਇਆ ਸੀ। ਮੁਫਤ ਮਿਲੇ ਰਾਸ਼ਨ ਦਾ ਭੰਡਾਰ ਬਣਾਇਆ ਸੀ। ਮੈਂ ਧਰਤੀ ਤੇ ਇਨਸਾਨ ਦੇ ਜਾਮੇ ਵਿੱਚ ਆਇਆ ਸੀ। ਮਜਬੂਰੀਆਂ ਮੈਨੂੰ ਮਸ਼ੀਨ ਬਣਾਇਆ ਸੀ। ਫਿਰ ਤੋਂ ਇਨਸਾਨ ਬਣਨ ਲਈ ਜ਼ੋਰ ਲਾਇਆ ਸੀ। ਪਰਿਵਾਰ ਨਾਲ ਵਕਤ ਬਿਤਾਇਆ ਸੀ। ਪਰ ਮੈਂ ਹੀ ਸੀ, ਘਰ ਦੇ ਕੰਮਾਂ ਵਿੱਚ ਨਾ ਹੱਥ ਵੰਡਾਇਆ ਸੀ। ਵਿਹਲੇ ਬੈੱਡ ਤੇ ਪੈ ਕੇ ਵਕਤ ਲੰਘਾਇਆ ਸੀ। ਗੁਰਬਾਣੀ ਨੂੰ ਨਹੀਂ ਧਿਆਇਆ ਸੀ। ਗੁਰਾਂ ਦੇ ਚਰਨੀ ਚਿੱਤ ਨਹੀਂ ਲਗਾਇਆ ਸੀ। ਮੈਂ ਹੀ ਸੀ, ਤੁਸੀਂ ਵਿਚਾਰੋ ਤੁਸੀਂ ਕਿਹੜੇ ਮੈਂ ਸੀ, ਤੁਸੀਂ ਕਿਹੜੇ ਮੈਂ ਸੀ। ਸੰਦੀਪ ਦਿਓੜਾ ਜੀ ਦੀ ਕਲਮ 'ਚੋਂ ਦੇਸ਼ ਦਾ ਹਾਲ। ਜਦ ਹਾਲ ਲਿਖਣ ਲੱਗਾ ਮੈਂ ਦੇਸ਼ ਦਾ, ਆਇਆ ਅੱਖਾਂ ਦੇ ਵਿੱਚ ਪਾਣੀ। ਸ਼ਬਦ ਮੇਰੇ ਸੁੰਗੜ ਗਏ, ਕਿਵੇਂ ਬਿਆਨ ਕਰਾਂ ਕਹਾਣੀ। ਦੇਸ਼ ਨੂੰ ਰਲ ਮਿਲ ਖਾਈ ਜਾਂਦੇ, ਉਂਝ ਦੇਸ਼ ਭਗਤ ਕਹਾਈ ਜਾਂਦੇ। ਦੇਸ਼ ਨੂੰ ਰਲ ਮਿਲ ਖਾਈ ਜਾਂਦੇ, ਉਂਝ ਦੇਸ਼ ਭਗਤ ਕਹਾਈ ਜਾਂਦੇ। ਹਾਕਮ ਇੱਥੇ ਚੋਰ ਹੋ ਗਏ, ਨਸ਼ਿਆਂ ਵਿੱਚ ਰੁੜ ਗਈ ਜਵਾਨੀ। ਭੁੱਖਿਆਂ ਨੂੰ ਨਾ ਇੱਥੇ ਰੋਟੀ ਲੱਭੇ, ਸਾਧਾਂ ਦੇ ਡੇਰੇ ਮੇਲੇ ਲੱਗੇ। ਭੁੱਖਿਆਂ ਨੂੰ ਨਾ ਇੱਥੇ ਰੋਟੀ ਲੱਭੇ, ਸਾਧਾਂ ਦੇ ਡੇਰੇ ਮੇਲੇ ਲੱਗੇ। ਵਹਿਮਾਂ ਭਰਮਾਂ ਵਿੱਚ ਫਸ ਕੇ ਭੁੱਲ ਗਏ ਗੁਰੂਆਂ ਦੀ ਬਾਣੀ। ਡੇਰਿਆਂ ਤੇ ਪੱਥਰ ਲਵਾਈ ਜਾਵਣ, ਆਪਣੀ ਸ਼ੋਭਾ ਕਰਾਈ ਜਾਵਣ। ਡੇਰਿਆਂ ਤੇ ਪੱਥਰ ਲਵਾਈ ਜਾਵਣ, ਆਪਣੀ ਸ਼ੋਭਾ ਕਰਾਈ ਜਾਵਣ। ਗਰੀਬ ਦੀ ਧੀ ਵਿਆਹ ਨਹੀਂ ਸਕਦੇ, ਬੂਹੇ ਬੈਠੀ ਧੀ ਧਿਆਣੀ। ਮੰਦਰ ਮਸਜਿਦ ਪਿੱਛੇ ਲੜਦੇ ਰਹਿੰਦੇ, ਉਂਝ ਪਰਮਾਤਮਾ ਦਾ ਘਰ ਨੇ ਕਹਿੰਦੇ। ਮੰਦਰ ਮਸਜਿਦ ਪਿੱਛੇ ਲੜਦੇ ਰਹਿੰਦੇ, ਉਂਝ ਪਰਮਾਤਮਾ ਦਾ ਘਰ ਨੇ ਕਹਿੰਦੇ। ਪੱਥਰ ਇੱਥੋਂ ਦੇ ਦੁੱਧ ਨੇ ਪੀਂਦੇ, ਇਨਸਾਨ ਮਰ ਜਾਂਦੇ ਬਿਨ ਪਾਣੀ। ਬੇਘਰਾਂ ਨੂੰ ਨਾ ਠੰਡ ਤੋਂ ਬਚਾਉਂਦੇ, ਕਬਰਾਂ ਤੇ ਜਾ ਚਾਦਰਾਂ ਚੜਾਉਂਦੇ। ਬੇਘਰਾਂ ਨੂੰ ਨਾ ਠੰਡ ਤੋਂ ਬਚਾਉਂਦੇ, ਕਬਰਾਂ ਤੇ ਜਾ ਚਾਦਰਾਂ ਚੜਾਉਂਦੇ। ਮਿਹਨਤ ਕਾਸ਼ਾਂ ਨੂੰ ਨਾ ਰੋਟੀ ਜੁੜਦੀ, ਪਰ ਬਾਬੇ ਗਿੱਜ ਗਏ ਮੁਫਤ ਦੀ ਖਾਣੀ। ਜਦ ਹਾਲ ਦੇਸ਼ ਦਾ ਲਿਖਣ ਲੱਗਾ, ਆਇਆ ਅੱਖਾਂ ਦੇ ਵਿੱਚ ਪਾਣੀ। ਸ਼ਬਦ ਮੇਰੇ ਸੁੰਗੜ ਗਏ, ਕਿਵੇਂ ਬਿਆਨ ਕਰਾਂ ਕਹਾਣੀ। ਸਾਹਿਬ ਮੇਰਾ ਮਿਹਰਬਾਨ। ਧੰਨਵਾਦ ਜੀ। ਸੰਦੀਪ ਦਿਓੜਾ ਜੀ ਦੀ ਕਲਮ 'ਚੋਂ ਧੀਆਂ ਦੀ ਲੋਹੜੀ। ਆਓ ਧੀਆਂ ਦੀ ਵੀ ਲੋਹੜੀ ਮਨਾਈਏ, ਸਮਾਜ ਨੂੰ ਨਵਾਂ ਰਾਹ ਦਿਖਾਈਏ। ਆਓ ਧੀਆਂ ਦੀ ਵੀ ਲੋਹੜੀ ਮਨਾਈਏ, ਸਮਾਜ ਨੂੰ ਨਵਾਂ ਰਾਹ ਦਿਖਾਈਏ। ਬਿਨ ਧੀ ਇਹ ਸਮਾਜ ਚੱਲ ਨਹੀਂ ਸਕਦਾ, ਸਭ ਦੇ ਕੰਨੀ ਇਹ ਗੱਲ ਪਾਈਏ। ਆਓ ਧੀਆਂ ਦੀ ਵੀ ਲੋਹੜੀ ਮਨਾਈਏ। ਜੇ ਨਾ ਹੋਈ ਧੀ ਤਾਂ ਦੱਸੋ ਮਾਂ ਵੀ ਕਿੱਥੋਂ ਆਊ। ਜੇ ਨਾ ਹੋਈ ਧੀ ਤਾਂ ਦੱਸੋ ਮਾਂ ਵੀ ਕਿੱਥੋਂ ਆਊ। ਗਿੱਲੇ ਪੈ ਆਪ ਬੱਚੇ ਨੂੰ ਸੁੱਕੇ ਕੌਣ ਸਵਾਊ। ਧੀ ਬਿਨਾ ਹਰ ਘਰ ਅਧੂਰਾ, ਇਹ ਸੁਨੇਹਾ ਲਾਈਏ। ਆਓ ਧੀਆਂ ਦੀ ਵੀ ਲੋਹੜੀ ਮਨਾਈਏ। ਮਾਂ ਕੁਮਾਂ ਕਦੇ ਹੋ ਨਹੀਂ ਸਕਦੀ, ਪੁੱਤ ਕੁਪੱਤ ਨੇ ਹੁੰਦੇ।
ਮਾਂ ਕੁਮਾਂ ਕਦੇ ਹੋ ਨਹੀਂ ਸਕਦੀ ਪੁੱਤ ਕੁਪੱਤ ਨੇ ਹੁੰਦੇ, ਪਰ ਇਹ ਨਿੱਕੀ ਗੱਲ ਨੂੰ ਸਮਝਣ ਕਿਉਂ ਨਾ ਬੰਦੇ। ਨਾਨੀ ਕੋਲੋਂ ਸੁਣੀਆਂ ਬਾਤਾਂ ਦੱਸੋ ਕਿਵੇਂ ਭੁਲਾਈਏ, ਆਓ ਧੀਆਂ ਦੀ ਵੀ ਲੋਹੜੀ ਮਨਾਈਏ। ਔਰਤ ਔਰਤ ਦੇ ਕਿਉਂ ਰਾਹ ਵਿੱਚ ਖੜ ਗਈ, ਔਰਤ ਔਰਤ ਦੇ ਕਿਉਂ ਰਾਹ ਵਿੱਚ ਖੜ ਗਈ, ਕੁੜੀਆਂ ਜੰਮਣ ਤੋਂ ਕਿਉਂ ਹੈ ਡਰ ਗਈ। ਦੱਸੋ ਇਹ ਭੋਲੀ ਔਰਤ ਨੂੰ ਕਿਵੇਂ ਅਸੀਂ ਸਮਝਾਈਏ, ਆਓ ਧੀਆਂ ਦੀ ਵੀ ਲੋਹੜੀ ਮਨਾਈਏ, ਆਓ ਧੀਆਂ ਦੀ ਵੀ ਲੋਹੜੀ ਮਨਾਈਏ। ਸਾਹਿਬ ਮੇਰਾ ਮਿਹਰਬਾਨ। ਧੰਨਵਾਦ ਜੀ। ਜੋਤੀ ਗੰਭੀਰ ਜੀ ਦੀ ਕਲਮ ਚੋਂ ਬਰਫ਼ ਦੀ ਚਾਦਰ। ਕੋਈ ਤਾਂ ਰਾਹ ਐਸਾ ਹੋਏ ਜੋ ਤੇਰੇ ਤੱਕ ਜਾਂਦਾ ਹੋਏ, ਕੋਈ ਤਾਂ ਰਾਹ ਐਸਾ ਹੋਏ ਜੋ ਸਾਨੂੰ ਮਿਲਾਂਦਾ ਹੋਏ। ਦੂਰ ਕਿਤੇ ਪਹਾੜਾਂ ਵਿੱਚ ਜਿੱਥੇ ਕੋਈ ਨਾ ਆਉਂਦਾ ਹੋਏ, ਬਰਫ਼ ਦੀ ਚਾਦਰ ਥੱਲੇ ਤੇਰੇ ਪਿਆਰ ਦਾ ਨਿੱਘ ਆਉਂਦਾ ਹੋਏ। ਰਹੇ ਤੂੰ ਆਸ-ਪਾਸ ਸਾਹ ਨਾਲ ਸਾਹ ਟਕਰਾਉਂਦਾ ਹੋਏ, ਹਨੇਰੀਆਂ ਰਾਤਾਂ ਵਿੱਚ ਤੇਰੇ ਪਿਆਰ ਦਾ ਚਾਨਣ ਆਉਂਦਾ ਹੋਏ। ਪਿਆਰ ਤੇਰੇ ਦੀ ਖੁਸ਼ਬੂ ਮੇਰੇ ਹਰ ਅੰਗ ਨੂੰ ਮਹਿਕਾਂਦਾ ਹੋਏ। ਕੋਈ ਤਾਂ ਐਸਾ ਰਾਹ ਹੋਏ ਜੋ ਤੇਰੇ ਤੱਕ ਜਾਂਦਾ ਹੋਏ, ਕੋਈ ਤਾਂ ਐਸਾ ਰਾਹ ਹੋਏ ਜੋ ਸਾਨੂੰ ਮਿਲਾਂਦਾ ਹੋਏ, ਜੋ ਸਾਨੂੰ ਮਿਲਾਂਦਾ ਹੋਏ। ਸਿਮਰਨ ਕੌਰ ਜੀ ਦੀ ਕਲਮ ਚੋਂ ਮਹਿਰਮਾ। ਇੰਜ ਕਿਤੇ ਨਾ ਹੋਵੇ ਕਿ ਚੇਤਿਆਂ 'ਚ ਵਿਸਾਰਾਂ ਤੈਨੂੰ, ਇੰਜ ਕਿਤੇ ਨਾ ਹੋਵੇ ਕਿ ਚੇਤਿਆਂ 'ਚ ਵਿਸਾਰਾਂ ਤੈਨੂੰ, ਮੇਰੀਆਂ ਰਗਾਂ ਵਿੱਚ ਵਹਿੰਦੀ ਸਾਹਾਂ ਵਾਲੀ ਡੋਰ ਮੁੱਕ ਜੇ। ਕੁਝ ਇਸ ਤਰ੍ਹਾਂ ਮਿਲੀ ਮਹਿਰਮਾ, ਤੂੰ ਮੇਰੇ 'ਚ ਰਹੇ ਤੇ ਮੇਰੇ 'ਚੋਂ ਮੈਂ ਮੁੱਕ ਜੇ। ਤੇਥੋਂ ਓਲਾ ਨਾ ਕੋਈ ਸੁਣ ਮੇਰੀ ਅਰਜ਼ੋਈ, ਤੇਥੋਂ ਓਲਾ ਨਾ ਕੋਈ ਸੁਣ ਮੇਰੀ ਅਰਜ਼ੋਈ। ਨਵੇਂ ਫੁੱਟੇ ਫੁੱਲਾਂ ਜੀਆਂ ਹਰੀਆਂ ਉਮੀਦਾਂ ਮੇਰੀਆਂ, ਝੜੇ ਪੱਤਿਆਂ ਦੇ ਵਾਂਗ ਨਾ ਜਾਣ ਸੁੱਕ ਵੇ। ਕੁਝ ਇਸ ਤਰ੍ਹਾਂ ਮਿਲੀ ਮਹਿਰਮਾ, ਤੂੰ ਮੇਰੇ 'ਚ ਰਹੇ ਤੇ ਮੇਰੇ 'ਚੋਂ ਮੈਂ ਮੁੱਕ ਜੇ। ਨਾ ਸੋਚਾਂ ਕੁਝ ਹੋਰ ਬਸ ਤੇਰੇ ਬਾਰੇ ਸੋਚਦੀ ਹਾਂ, ਨਾ ਸੋਚਾਂ ਕੁਝ ਹੋਰ ਬਸ ਤੇਰੇ ਬਾਰੇ ਸੋਚਦੀ ਹਾਂ। ਤੇਰੇ ਮਿਲਾਪ ਵਾਲੀ ਘੜੀ ਮੈਂ ਹਰ ਪਲ ਲੋਚਦੀ ਹਾਂ। ਤੇਰੇ ਬਿਨਾਂ ਸੁੱਕੀ ਜੜ ਵਾਲਾ ਨਿਪੱਤਰਾ ਮੈਂ ਰੁੱਖ ਵੇ। ਕੁਝ ਇਸ ਤਰ੍ਹਾਂ ਮਿਲੀ ਮਹਿਰਮਾ, ਤੂੰ ਮੇਰੇ 'ਚ ਰਹੇ ਤੇ ਮੇਰੇ 'ਚੋਂ ਮੈਂ ਮੁੱਕ ਜੇ। ਮੇਰੇ ਦਿਲ ਦੀਆਂ ਰਮਜ਼ਾਂ ਨੂੰ ਤੂੰ ਹੀ ਜਾਣਦਾ ਏ ਬਸ, ਮੇਰੇ ਦਿਲ ਦੀਆਂ ਰਮਜ਼ਾਂ ਨੂੰ ਤੂੰ ਹੀ ਜਾਣਦਾ ਏ ਬਸ। ਮੈਥੋਂ ਵੱਧ ਪਤਾ ਤੈਨੂੰ, ਤੂੰ ਮੈਨੂੰ ਤਾਂ ਪਛਾਣਦਾ ਏ। ਇੰਜ ਕਿਤੇ ਨਾ ਹੋਵੇ ਕਿ ਤੇਰੇ ਆਉਣ ਵਾਲੀ ਘੜੀ ਰੁਕ ਜੇ। ਕੁਝ ਇਸ ਤਰ੍ਹਾਂ ਮਿਲੀ ਮਹਿਰਮਾ, ਤੂੰ ਮੇਰੇ 'ਚ ਰਹੇ ਮੇਰੇ 'ਚੋਂ ਮੈਂ ਮੁੱਕ ਜੇ, ਮੇਰੇ 'ਚੋਂ ਮੈਂ ਮੁੱਕ ਜੇ। ਜਪਜੋਤ ਜੀ ਦੀ ਕਲਮ ਚੋਂ ਮਾਂ। ਠੰਡੀ ਹਵਾ ਦਾ ਇੱਕ ਝੋਕਾ ਆਇਆ, ਇੰਜ ਲੱਗਾ ਜਿਵੇਂ ਮੇਰੀ ਮਾਂ ਦੀ ਆਵਾਜ਼ ਹੋਵੇ। ਠੰਡੀ ਹਵਾ ਦਾ ਇੱਕ ਝੋਕਾ ਆਇਆ, ਇੰਜ ਲੱਗਾ ਜਿਵੇਂ ਮੇਰੀ ਮਾਂ ਦੀ ਆਵਾਜ਼ ਹੋਵੇ। ਦਿਲ ਨੂੰ ਮਿਲਿਆ ਇੱਕ ਸਕੂਨ ਜਿਹਾ, ਜਿਵੇਂ ਉਹਦੀ ਬੁੱਕਲ ਦਾ ਅਹਿਸਾਸ ਹੋਵੇ। ਰੂਹ ਨੂੰ ਇੱਕ ਠੰਡ ਜੀ ਪੈ ਗਈ, ਜਿੱਦਾਂ ਉਹਨੇ ਕਲਾਵੇਂ 'ਚ ਮੈਨੂੰ ਲਿਆ ਹੋਵੇ। ਅੱਖ 'ਚੋਂ ਹੰਝੂ ਸੀ ਨਿਕਲ ਆਏ, ਜਿਵੇਂ ਪਿਆਰ ਨਾਲ ਜੋਤ ਉਹਨੇ ਕਿਹਾ ਹੋਵੇ। ਕਰਦੀ ਹੋਊ ਯਾਦ ਉਹ ਸੁੱਖ ਮੇਰੀ ਮੰਗਦੀ ਹੋਣੀ, ਰਹਾਂ ਮੈਂ ਖੁਸ਼ ਹਮੇਸ਼ਾ ਬਸ ਇੱਕੋ ਅਰਦਾਸ ਕਰਦੀ ਹੋਣੀ। ਦੇਖਦੀ ਹੋਣੀ ਤਰੀਕਾਂ ਕਿ ਕਦ ਉਸ ਨਾਲ ਮਿਲਾਪ ਹੋਵੇ, ਇੱਕ ਠੰਡੀ ਹਵਾ ਦਾ ਬੇਅੰਤ ਮਾਨ ਜੀ ਦੀ ਕਲਮ ਚੋਂ ਮਾਂ। ਸਭ ਦਾ ਖਿਆਲ ਮਾਂ ਰੱਖੀ ਫਿਰਦੀ, ਪਰ ਮਾਂ ਦਾ ਖਿਆਲ ਕਿਸੇ ਰੱਖਿਆ ਹੀ ਨਾ। ਦੱਸ ਦਿੱਤੇ ਦੁੱਖ ਸਾਰਿਆਂ ਨੇ,
ਦੁੱਖ ਮਾਂ ਨੇ ਤਾਂ ਕੋਈ ਦੱਸਿਆ ਹੀ ਨਾ। ਉਹ ਰੱਬ ਦੀ ਮੂਰਤ ਸਾਡੀਆਂ ਖੁਸ਼ੀਆਂ ਹੀ ਚਾਹੁੰਦੀ, ਅਸੀਂ ਖੁਦ ਲਈ ਜਿਉਂਦੇ, ਮਾਂ ਸਾਡੇ ਲਈ ਜਿਉਂਦੀ। ਚੁੱਕੀ ਫਿਰੇ ਸਾਡਿਆਂ ਖਾਬਾਂ ਵਾਲੀ ਗਠੜੀ, ਮਾਂ ਤੇਰੇ ਕੀ ਨੇ ਖਾਬ ਕਿਸੇ ਪੁੱਛਿਆ ਹੀ ਨਾ। ਸਭ ਦਾ ਖਿਆਲ ਮਾਂ ਰੱਖੀ ਫਿਰਦੀ, ਪਰ ਮਾਂ ਦਾ ਖਿਆਲ ਕਿਸੇ ਰੱਖਿਆ ਹੀ ਨਾ। ਹਰ ਫਰਜ਼ ਨੂੰ ਖੂਬ ਨਿਭਾਇਆ, ਮਾਂ ਦੁੱਖਾਂ ਅੱਗੇ ਨਾ ਹਾਰੀ, ਨਾ ਹੀ ਹਾਰਨਾ ਸਿਖਾਇਆ। ਮਾਂ ਨੇ ਰੱਖਿਆ ਭਰੋਸਾ ਸੱਚੇ ਰੱਬ 'ਤੇ, ਕਿਸੇ ਹੋਰ ਦਰ ਦਾ ਭਰੋਸਾ ਤੱਕਿਆ ਹੀ ਨਾ। ਸਭ ਦਾ ਖਿਆਲ ਮਾਂ ਰੱਖੀ ਫਿਰਦੀ, ਪਰ ਮਾਂ ਦਾ ਖਿਆਲ ਕਿਸੇ ਰੱਖਿਆ ਹੀ ਨਾ। ਮਾਂ ਦੀ ਮਮਤਾ ਵਾਲਾ ਨਿੱਘ ਕਿਤੋਂ ਹੋਰ ਨਹੀਂ ਥੇ ਆਉਣਾ, ਭੁੱਲੀ ਸਾਡਿਆਂ ਫਿਕਰਾਂ 'ਚ ਖੁਦ ਲਈ ਜਿਉਣਾ। ਕਰੇ ਹਰ ਰੀਝ ਪੂਰੀ, ਮਨ ਮਾਂ ਦਾ ਕਦੇ ਅੱਕਿਆ ਹੀ ਨਾ। ਸਭ ਦਾ ਖਿਆਲ ਮਾਂ ਰੱਖੀ ਫਿਰਦੀ, ਪਰ ਮਾਂ ਦਾ ਖਿਆਲ ਕਿਸੇ ਰੱਖਿਆ ਹੀ ਨਾ। ਰੱਬਾ ਤੇਰੇ ਅੱਗੇ ਮੇਰੀ ਇੱਕੋ ਅਰਦਾਸ, ਪੂਰੀ ਕਰੀ ਮੇਰੀ ਮਾਂ ਦੀ ਹਰ ਇੱਕ ਆਸ। ਕੀ ਫਾਇਦਾ ਬੇਅੰਤ ਮਾਣ ਲਿਖਣ ਦਾ, ਜੇ ਮਾਂ ਦੀ ਸਿਫਤ ਲਿਖਣ ਲਈ ਕਲਮ ਨੂੰ ਚੁੱਕਿਆ ਹੀ ਨਾ। ਸਭ ਦਾ ਖਿਆਲ ਮਾਂ ਰੱਖੀ ਫਿਰਦੀ, ਪਰ ਮਾਂ ਦਾ ਖਿਆਲ ਕਿਸੇ ਰੱਖਿਆ ਹੀ ਨਾ। ਮਾਂ ਦਾ ਖਿਆਲ ਕਿਸੇ ਰੱਖਿਆ ਹੀ ਨਾ। ਸਾਹਿਬ ਮੇਰਾ ਮਿਹਰਬਾਨ। ਧੰਨਵਾਦ ਜੀ। ਮਨਪ੍ਰੀਤ ਸਿੰਘ ਧੀਮਾਨ ਜੀ ਦੀ ਕਲਮ 'ਚੋਂ ਮੇਰੀ ਮਾਂ। ਤੇਰੀਆਂ ਰੁੱਖੀਆਂ ਸੁੱਕੀਆਂ ਹਵਾਵਾਂ, ਸੱਜਰੀ ਸਵੇਰ ਤੋਂ ਸ਼ਾਮ ਤੱਕ ਦੀਆਂ ਰਾਵਾਂ, ਕਿੱਦਾਂ ਭੁੱਲ ਜਾਵਾਂ ਤੇਰੇ ਨਾਲ ਬਿਤਾਏ ਦਿਨ ਚਾਵਾਂ। ਜਿਉਂਦੀਆਂ ਵਸਦੀਆਂ ਰਹਿਣ ਸਭ ਦੀਆਂ ਮਾਵਾਂ, ਭੁੱਲ ਚੁੱਕ ਕਹਿਣ ਦੀ ਵੀ ਲੋੜ ਨਹੀਂ ਓ ਪੈਣੀ। ਅੱਧ ਮੋਏ ਨੂੰ ਲੋੜ ਜਿਵੇਂ ਤੁਪਕੇ ਦੀ ਹੋਣੀ, ਕਰ ਕਰ ਘਾਟੇ ਵਾਦੇ ਪੂਰੇ ਕਰੇ ਜਾ। ਦਿਨ ਚੜ੍ਹਨ ਤੋਂ ਪਹਿਲਾਂ ਫਿਕਰ ਦੁਪਹਿਰ ਦੀ ਹੀ ਪੈਣੀ, ਝੋਲੀ ਅੱਡ ਮੰਗੇ ਜਿਹੜੀ ਸਦਾ ਹੀ ਦੁਆਵਾਂ। ਜਿਉਂਦੀਆਂ ਵਸਦੀਆਂ ਰਹਿਣ ਸਭ ਦੀਆਂ ਮਾਵਾਂ, ਸਿੱਖਣ ਸਿਖਾਉਣ ਦੀ ਤਾਂ ਹੱਦ ਹੀ ਮੁਕਾਈ ਹੈ, ਖੁਦ ਰੋ ਰੋ ਕੇ ਹੱਸਣ ਦੀ ਜਾਚ ਸਿਖਾਈ ਹੈ। ਹੱਕ ਤੇ ਸੱਚ ਦੋਨੋਂ ਸਕੇ ਭਰਾ, ਉਮਰ ਵਿੰਡ ਕੇ ਵੀ ਇੱਕੋ ਇੱਕ ਗੱਲ ਸਮਝਾਈ ਹੈ। ਨਫ਼ਰਤ ਛੱਡ ਦਵਾਈ ਪਿਆਰ ਦੀ ਤੂੰ ਬਣ, ਇੱਕੋ ਗੱਲ ਹੁਣ ਤੱਕ ਮੂੰਹ 'ਚ ਗੁਣਗੁਣਾਵਾਂ। ਕਿੱਦਾਂ ਭੁੱਲ ਜਾਵਾਂ ਤੇਰੇ ਨਾਲ ਬਿਤਾਏ ਦਿਨ ਚਾਵਾਂ। ਜਿਉਂਦੀਆਂ ਵਸਦੀਆਂ ਰਹਿਣ ਸਭ ਦੀਆਂ ਮਾਵਾਂ, ਮੇਰੀ ਅੱਖ ਪੁੱਟਣ ਤੋਂ ਪਹਿਲਾਂ ਪੁੱਟ ਸੁੱਟਦੀ ਜੋ ਆਪਣੇ ਖਾਬ। ਗੱਲਾਂ ਵਿੱਚੋਂ ਗੱਲ ਤੁਰੇ ਫਿਰ ਮਿਲੇ ਨਾ ਜਵਾਬ, ਪਿਆਰ ਕਰੇ ਅੱਜ ਵੀ ਜਦ ਸਹਿਨਤਾ ਨਾਲ ਸਮਝਾਵਾਂ। ਉਹੀ ਮੰਗਦੀ ਦੁਆਵਾਂ, ਇੱਕੋ ਵੇਲੇ ਜੱਤੋਂ ਪੈਰ ਕੱਟਦੀ ਸਜਾਵਾਂ। ਕਿੱਦਾਂ ਭੁੱਲ ਜਾਵਾਂ ਤੇਰੇ ਨਾਲ ਬਿਤਾਏ ਦਿਨ ਚਾਵਾਂ। ਜਿਉਂਦੀਆਂ ਵਸਦੀਆਂ ਰਹਿਣ ਸਭ ਦੀਆਂ ਮਾਵਾਂ, ਔਖੀ ਸੌਖੀ ਕੱਟ ਗਈ ਕੱਟਦੀ ਵੀ ਰਹੀ ਹੁਣ। ਸੁਪਨਿਆਂ ਦਾ ਸਾਕਾਰ ਹੋਣਾ ਲਾਜ਼ਮੀ ਤੂੰ ਬਣ। ਹਿੰਮਤ ਦੇ ਹੁਣ ਬਸ ਅੰਤ ਤੱਕ ਲਹਿਰੇ ਨੂੰ, ਇੱਕ ਹੀ ਆਵਾਜ਼ ਹੈ ਜਿੱਥੋਂ ਸੁਣੇ ਹਰ ਬਹਿਰੇ ਨੂੰ। ਪ੍ਰੀਤ ਦੀ ਵੀ ਝੋਲੀ ਉਦੋਂ ਹੋਣੀ ਸਖਣੀ, ਜਦੋਂ ਕਹੇਗੀ ਬਣ ਮੋਈ ਹੱਸ ਕੇ ਵਿਖਾਵਾਂ। ਕਿੱਦਾਂ ਭੁੱਲ ਜਾਵਾਂ ਤੇਰੇ ਨਾਲ ਬਿਤਾਏ ਦਿਨ ਚਾਵਾਂ। ਜਿਉਂਦੀਆਂ ਵਸਦੀਆਂ ਰਹਿਣ ਸਭ ਦੀਆਂ ਮਾਵਾਂ, ਜਿਉਂਦੀਆਂ ਵਸਦੀਆਂ ਰਹਿਣ ਸਭ ਦੀਆਂ ਮਾਵਾਂ। ਸਾਹਿਬ ਮੇਰਾ ਮਿਹਰਬਾਨ। ਧੰਨਵਾਦ ਜੀ। ਸਿਮਰਨ ਲੁਧਿਆਣਵੀ ਜੀ ਦੀ ਕਲਮ 'ਚੋਂ ਮੈਂ ਸੋਚਿਆ ਨਹੀਂ ਸੀ, ਤੂੰ ਵਹਿੰਦੇ ਦਰਿਆ ਵਰਗਾ ਬੇੜੀ ਮੈਂ ਬਣ ਜਾਵਾਂਗੀ। ਤੂੰ ਵਹਿੰਦੇ ਦਰਿਆ ਵਰਗਾ ਬੇੜੀ ਮੈਂ ਬਣ ਜਾਵਾਂਗੀ। ਲਹਿਰਾਂ ਬਣ ਤੂੰ ਜਿੱਧਰ ਲੈ ਜੇ ਮੈਂ ਨਾਲ ਵਗਦੀ ਜਾਵਾਂਗੀ, ਤੇਰੇ ਨਾਲ ਵਗਦੀ ਜਾਵਾਂਗੀ। ਮੈਂ ਸੋਚਿਆ ਸੀ ਤੂੰ ਖਿੜਦੇ ਗੁਲਾਬ ਵਰਗਾ, ਮੈਂ ਸੋਚਿਆ ਸੀ ਤੂੰ ਖਿੜਦੇ ਗੁਲਾਬ ਵਰਗਾ। ਖੁਸ਼ਬੂ ਮੈਂ ਬਣ ਜਾਵਾਂਗੀ, ਭਾਵੇਂ ਤੋੜ ਤੈਨੂੰ ਕੋਈ ਲੈ ਜੇ ਮੈਂ ਨਾਲ ਤੁਰਦੀ ਜਾਵਾਂਗੀ, ਤੇਰੇ ਨਾਲ ਤੁਰਦੀ ਜਾਵਾਂਗੀ। ਮੈਂ ਸੋਚਿਆ ਸੀ ਤੂੰ ਚਮਕਦੇ ਚੰਨ ਵਰਗਾ, ਮੈਂ ਸੋਚਿਆ ਸੀ ਤੂੰ ਚਮਕਦੇ ਚੰਨ ਵਰਗਾ।
ਚਾਨਣੀ ਮੈਂ ਬਣ ਜਾਵਾਂਗੀ, ਜਦ ਬੱਦਲਾਂ ਓਲੇ ਤੂੰ ਹੋਵੇਂਗਾ, ਮੈਂ ਵੀ ਨਾਲ ਟਕ ਜਾਵਾਂਗੀ, ਤੇਰੇ ਨਾਲ ਟਕ ਜਾਵਾਂਗੀ। ਮੈਂ ਸੋਚਿਆ ਸੀ ਪਰ ਤੂੰ ਦਰਦ ਭਰੀ ਕਿਤਾਬ ਵਰਗਾ, ਮੈਂ ਸੋਚਿਆ ਸੀ ਪਰ ਤੂੰ ਦਰਦ ਭਰੀ ਕਿਤਾਬ ਵਰਗਾ। ਮੈਂ ਲਿਖਾਰੀ ਬਣ ਜਾਵਾਂਗੀ, ਤੂੰ ਪੰਨੇ ਪਲਟਦਿਆਂ ਰੋਏਂਗਾ, ਤੇ ਮੈਂ ਕਾਰਨ ਬਣ ਜਾਵਾਂਗੀ, ਤੇਰੇ ਹੰਝੂਆਂ ਦਾ ਕਾਰਨ ਬਣ ਜਾਵਾਂਗੀ। ਮੈਂ ਸੋਚਿਆ ਨਹੀਂ ਸੀ, ਮੈਂ ਸੋਚਿਆ ਨਹੀਂ ਸੀ। ਅਮਨਦੀਪ ਕੌਰ ਜੀ ਦੀ ਕਲਮ ਚੋਂ। ਮੈਂ ਖੁਦ ਨੂੰ ਪਿੱਛੇ ਛੱਡ ਆਈ, ਜਦ ਬੈਠਾਂ ਕਿਤੇ ਕਿਨਾਰੇ ਮੈਂ, ਜਦ ਬੈਠਾਂ ਕਿਤੇ ਕਿਨਾਰੇ ਮੈਂ, ਤੇਰੇ ਹੀ ਬਾਰੇ ਕਿਉਂ ਸੋਚਾਂ ਵੇ। ਮੈਂ ਖੁਦ ਨੂੰ ਪਿੱਛੇ ਛੱਡ ਆਈ, ਬਸ ਇਸੇ ਗੱਲ ਨੂੰ ਲੋਚਾਂ ਵੇ। ਤੂੰ ਲਾ ਕੇ ਲਾਰਾ ਮੱਲਮ ਦਾ, ਆਵਾਂਗਾ ਕਹਿ ਕੇ ਤੁਰ ਗਿਆ ਸੀ। ਇੱਕ ਆਸ ਤੇਰੀ ਵਿੱਚ ਬੈਠੀ ਮੈਂ, ਹਰ ਵਾਰੀ ਜ਼ਖਮ ਖਰੋਚਾਂ ਵੇ। ਇਹ ਪੀੜ ਤਾਂ ਪਰਾਈ ਏ, ਅਸਾਂ ਖੁਦ ਝੋਲੀ ਵਿੱਚ ਪਾਈਏ। ਅੱਜ ਕੀਤੀ ਇਸ ਗੁਸਤਾਖੀ ਤੇ, ਕਹਿ ਖੁਦ ਨੂੰ ਦੋਸ਼ੀ ਨੋਚਾਂ ਵੇ, ਕਹਿ ਖੁਦ ਨੂੰ ਦੋਸ਼ੀ ਨੋਚਾਂ ਵੇ। ਸਾਹਿਬ ਮੇਰਾ। ਮਨਪ੍ਰੀਤ ਸਿੰਘ ਧੀਮਾਨ ਜੀ ਦੀ ਕਲਮ ਚੋਂ। ਮੈਂ ਤੇ ਸਿਰਫ ਮੈਂ, ਟੁੱਟ ਗਿਆ ਹਾਂ ਆਖਿਰ ਮੈਂ ਵੀ, ਮੇਰੇ ਤੋਂ ਤੁਰ ਮੇਰੇ ਤੱਕ ਹੀ। ਟੁੱਟ ਗਿਆ ਹਾਂ ਆਖਿਰ ਮੈਂ ਵੀ, ਮੇਰੇ ਤੋਂ ਤੁਰ ਮੇਰੇ ਤੱਕ ਹੀ। ਲੱਭਦਾ ਹਾਂ ਬਗੀਚੀ ਅੰਦਰ ਕਿਤੇ, ਆਉ ਗਈ ਨਜ਼ਰ ਜਿਵੇਂ। ਉੱਗ ਗਿਆ ਹੈ ਘਾਹ ਐਵੇਂ, ਉੱਗ ਗਿਆ ਹੈ ਘਾਹ ਐਵੇਂ, ਨਿਰਵਸਤਰ ਹੈ ਹਵਾ ਜਿਵੇਂ। ਲੋੜ ਮੁਹੱਬਤਾਂ ਵਾਲੇ ਪਾਣੀ, ਬੇਸ਼ੱਕ ਕੌੜਾ ਪਰ ਮਿੱਠਾ ਜਾਣੀ। ਸਮੇਂ ਵਿੱਚ ਜੋ ਹੁੰਦਾ ਆਇਆ, ਕੱਦ ਬਰਾਬਰ ਸਭ ਦਾ ਹਾਣੀ। ਗੂੜੇ ਫਿੱਕੇ ਸਭ ਨੂੰ ਮਿਲਦੇ, ਚਾਹੇ ਮਿਲੇ ਫਿਰ ਵੰਡ ਕਾਣੀ। ਗੋਲ ਬਿਸਤਰਾ ਵੀ ਵਿੱਚ ਪੈਂਦਾ, ਸਬਰ ਨਾਲ ਨਿੱਘ ਜਿਸਮਾਨੀ। ਤੁਰਦਾ ਰਹਿ ਬਸ ਚਾਹੇ ਬਣ ਜੇ ਸੱਥਰ, ਮੁੱਲ ਨਹੀਂਓ ਵਿਕਦੇ ਇੱਥੇ ਅੱਖਰ। ਲਹੂ ਸਿਆੜ ਦੀ ਬਣ ਜੇ ਸਿਆਹੀ, ਕੁੱਟਾਂ ਭਰ ਜਾਣਗੇ ਅੰਦਰ। ਬਸ ਵਿੱਚ ਜੇ ਹੁੰਦਾ ਮੇਰੇ, ਮੈਂ ਵੀ ਤੇਰਾ ਹੁੰਦਾ ਸਿਕੰਦਰ। ਲੋੜ ਨਹੀਂ ਲੱਗਦੀ ਕੁਝ ਕਹਿਣੇ ਦੀ, ਲੋੜ ਨਹੀਂ ਲੱਗਦੀ ਕੁਝ ਕਹਿਣੇ ਦੀ, ਬਣ ਜੋ ਗਿਆ ਅੰਦਰੋਂ ਕਲੰਦਰ। ਗੌਰ ਫਰਮਾਈ ਵਿੱਚ ਸ਼ਮਸ਼ਾਨਾ, ਕੁਝ ਨਹੀਂ ਮਿਲਦਾ ਵਿੱਚ ਮਸਾਨਾ। ਵਿਰਲਾਪੇ ਜਾਂਦੇ ਹੌਂਕਿਆਂ ਵਾਲੇ, ਚੁੱਪ ਪ੍ਰੀਤ ਇਹ ਅਲੱਗ ਸਿਰਨਾਵਾ, ਇਹ ਅਲੱਗ ਸਿਰਨਾਵਾ। ਸਾਹਿਬ ਮੇਰਾ ਮਿਹਰਬਾਨ। ਧੰਨਵਾਦ ਜੀ। ਕਰਮਜੀਤ ਧਾਲੀਵਾਲ ਜੀ ਦੀ ਕਲਮ ਚੋਂ। ਮੌਤ। ਇੱਕ ਦਿਨ ਤੈਨੂੰ ਲੈ ਜਾਣਾ, ਮੈਂ ਤੇਰੀ ਮੌਤ ਬੋਲਦੀ ਆਂ। ਕਰ ਲੈ ਜੋ ਮਨ ਆਇਆ ਕਰਨਾ, ਇੱਕ ਦਿਨ ਪਊ ਅੱਗ ਵਿੱਚ ਸੜਨਾ। ਹੀਰੇ ਵਰਗੀ ਜ਼ਿੰਦਗੀ ਨੂੰ ਮਿੱਟੀ ਵਿੱਚ ਰੋਲਦੀ ਆਂ। ਇੱਕ ਦਿਨ ਤੈਨੂੰ ਲੈ ਜਾਣਾ, ਮੈਂ ਤੇਰੀ ਮੌਤ ਬੋਲਦੀ ਆਂ। ਚਾਵਾਂ ਸਦਰਾਂ ਰੋਲ ਦਿੰਦੀ ਹਾਂ, ਆਪਣਿਆਂ ਤੋਂ ਆਪਣਿਆਂ ਨੂੰ ਵਿਛੋੜ ਦਿੰਦੀ ਹਾਂ। ਬੜੀ ਬੇਰਹਿਮ ਹਾਂ, ਨਾ ਕਿਸੇ ਗੱਲੋਂ ਡੋਲਦੀ ਆਂ। ਇੱਕ ਦਿਨ ਤੈਨੂੰ ਲੈ ਜਾਣਾ, ਮੈਂ ਤੇਰੀ ਮੌਤ ਬੋਲਦੀ ਆਂ। ਚੇਤੇ ਰੱਖੇ ਚਾਹੇ ਮੈਨੂੰ ਕੋਈ ਨਾ, ਪਰ ਮੈਨੂੰ ਹਰ ਇੱਕ ਚੇਤੇ ਰਹਿੰਦਾ ਏ। ਰਾਜਿਆਂ ਰਾਣਿਆਂ ਦਾ ਹੰਕਾਰ ਵੀ ਮੇਰੇ ਅੱਗੇ ਢਹਿੰਦਾ ਏ। ਮੈਂ ਰੂਹਾਂ ਨੂੰ ਝੰਜੋੜਦੀ ਆਂ, ਇੱਕ ਦਿਨ ਤੈਨੂੰ ਲੈ ਜਾਣਾ, ਮੈਂ ਤੇਰੀ ਮੌਤ ਬੋਲਦੀ ਆਂ। ਨਾ ਅਮੀਰ ਗਰੀਬ ਵਿੱਚ ਫਰਕ ਕਰਾਂ, ਨਾ ਮੈਂ ਕਿਸੇ ਤੇ ਤਰਸ ਕਰਾਂ। ਜਦੋਂ ਮੈਂ ਆਪਣੀ ਆਈ ਤੇ ਆਵਾਂ, ਕਰਮਜੀਤ ਫਿਰ ਹਰ ਥਾਂ ਟੋਲਦੀ ਆਂ। ਇੱਕ ਦਿਨ ਤੈਨੂੰ ਲੈ ਜਾਣਾ, ਮੈਂ ਤੇਰੀ ਮੌਤ ਬੋਲਦੀ ਆਂ। ਇੱਕ ਦਿਨ ਤੈਨੂੰ ਲੈ ਜਾਣਾ, ਮੈਂ ਤੇਰੀ ਮੌਤ ਬੋਲਦੀ ਆਂ। ਗੁਰਮੀਤ ਵਰਤੀਆ ਜੀ ਦੀ ਕਲਮ ਚੋਂ। ਰਿਜ਼ਕ। ਪੀੜ ਦਿਲਾਂ ਦੇ ਜਾਨੀ ਦੀ, ਹਰ ਬਾਤ ਮਿਆਦੀ ਲੱਗਦੀ ਹੈ।
ਪੀੜ ਦਿਲਾਂ ਦੇ ਜਾਨੀ ਦੀ ਹਰ ਬਾਤ ਮਿਆਦੀ ਲੱਗਦੀ ਹੈ। ਇਸ਼ਕ ਹੋਵੇ ਚਾਹੇ ਰਿਜ਼ਕ ਹਰ ਬਾਸੀ ਟੁਕ ਸਵਾਦੀ ਲੱਗਦੀ ਹੈ। ਤੌਫੀਕ ਖੁਦਾ ਦੀ ਤਬਸ਼ ਤਰੇਲ ਦੇ ਤੁਪਕਿਆਂ ਚੋਂ ਜ਼ਰਾ ਜ਼ਰਾ ਦੀ ਸੋਚ ਤੇ ਰਹਿਬਰ ਖੁਦਾ ਦੀ ਰਮਜ਼ ਫਰਿਆਦੀ ਲੱਗਦੀ ਹੈ। ਇਸ਼ਕ ਹੋਵੇ ਚਾਹੇ ਰਿਜ਼ਕ ਹਰ ਬਾਸੀ ਟੁਕ ਸਵਾਦੀ ਲੱਗਦੀ ਹੈ। ਖਿੱਤਿਆਂ ਦੀ ਉਸ ਰਾਤ 'ਚ ਅਨੋਖੀ ਪਹਿਰ ਜਗਦੀ ਬੁਝਦੀ ਲੱਗਦੀ ਹੈ। ਖਿੱਤਿਆਂ ਦੀ ਉਸ ਰਾਤ 'ਚ ਅਨੋਖੀ ਪਹਿਰ ਜਗਦੀ ਬੁਝਦੀ ਲੱਗਦੀ ਹੈ। ਹੀਰ ਸੋਹਣੀ ਦੇ ਕਿੱਸਿਆਂ 'ਚੋਂ ਅੱਜ ਉਲਫਤ ਬੇਸਵਾਦੀ ਮਿਲਦੀ ਹੈ। ਕੱਚੇ ਕੁੱਜੇ ਦੀ ਗਸ਼ਤ ਅਰਜ਼ੋਰੀਆਂ 'ਚੋਂ ਪੀਰ ਰਸੂਲ ਮੁਹੰਮਦ ਨਾਨਕ ਦੀ ਕਰਤ ਗੁਆਚੀ ਲੱਗਦੀ ਹੈ। ਪੀੜ ਦਿਲਾਂ ਦੇ ਜਾਨੀ ਦੀ ਹਰ ਬਾਤ ਮਿਆਦੀ ਲੱਗਦੀ ਹੈ। ਇਸ਼ਕ ਹੋਵੇ ਚਾਹੇ ਰਿਜ਼ਕ ਹਰ ਬਾਸੀ ਟੁਕ ਸਵਾਦੀ ਲੱਗਦੀ ਹੈ। ਹਰ ਬਾਸੀ ਟੁਕ ਸਵਾਦੀ ਲੱਗਦੀ ਹੈ।